संसार का सारी मानस जाति का मार्गदर्शन गुरु ग्रंथ साहिब महाराज की बाणी गुरु कर रहे हैं। जो आप भुल चुके हाँ वह गुरबाणी में खुल के भेज दिता है। आओ हम गुरमुख प्यारे संसार के उत्ते आप सारे आए हुए हाँ। 84 लाख जून के मन ही आए हुए हैं। कौन आए हुए हैं? मन उही हुंदा है। एक जून चो दूसरी जून च चला जाता है, दूसरी जून चो तीसरी चला जाता है। इस तरह मालक ने 84 लाख जून बनाई है, 84 लाख चैसी बनाई है। की बनाई है? चैसी समझ ना। तो इनू चलाउन वाला जिहड़ा है वो एको ही है, वह है मन। वो कौन है जी? मन। मन नू इस शरीर दे विच, इस चैसी दे विच समा ते स्वासां दा धन गिण के दिता गया। जिहड़ा वो समा ते स्वासां दा धन एक वारी गिण के दिता गया है वह वध घट नहीं हो सकता। महाराज कहिंदे गण काले सब दिवस सास नै बढ़न घटन तिल सार। भी तिल पर भी वध घट नहीं हो सकता स्वासां दा धन। मान लो मेरे स्वासां दी पूंजी खत्म हो गई, मैनू कोई जिउंदा नहीं रख सकता शरीर विच। वैसे मन नहीं मरदा, ऐ शरीर विचों समा खत्म हो गया तो मन नू इह शरीर छड्ड के जाना पएगा। तो जे स्वासां दी पूंजी हैगी है फिर कोई दुनिया ते कोई मार नहीं सकता, फिर कोई मार नहीं सकता। इस करके जन्म मरण जो है मालक दे हाथ, ते असी किसे वहम विच नहीं पैना। जे सानू कोई डरावे कि तुहाडे घर दे मुखी नू आ डर आ, है ना, कोई उपाय करा लो। की करा लो? उपाय करा लो भी इहदी जिंदगी नू खतरा है, ते तुसी उपाय वाले पासे नहीं जाना। किधर आना है? गुरु ग्रंथ साहिब महाराज वाले पासे आना है। भी उन्होंने कहना भी गुरबाणी दे विच दस्या गया जिदन सुवास खत्म हो गए जाना ही जाना है, तुसीं कुछ उपाय कर लो, कोई रोक नहीं सकता। तो जे सुवास है गया तो कोई मार नहीं सकता, कोई किसी नूं भेज नहीं सकता। इस करके महाराज गुरबाणी दे विच आपां नूं श्योर करदे ने, भरोसा दवाउंदे ने, विश्वास दवाउंदे ने कि जिन्हें भी आप इत्थे आए हुए हैं सारयां नूं मालक एक चिट्ठी लिख के दिंदा। आउण लग्गिआं की करदा जी? जदों सारा समझा दिंदा मालक भी पुत मैं तैनूं सुवासां रूपी पूंजी ते समां गिण के देण लग्गा, तैनूं मैं अपने नालों विछोड़ के खेड खेडण दे विच भेजण लग्गा, इन्ना समा तू रहना है फिर वापस आ जाना है। आ लै चिट्ठी। वो चिट्ठी बारे आप सारे गुरबाणी विच पढ़दे हां, जे है चीरी लिखिआ तिहा हुक्म कमाए कल्ले आवे नानका सदे उठी जाए। उहदे कल्ले आए हुए हाँ, जिदन उन्हें सदना है उठ के चले जाना है। उठ के किन्ने जाना है? जिन्हों कल्या। किनू कल्या? मन नू कल्या। किथे कल्या? ऐ मनुख देही दे विच कल्या, मात लोक ते कल्या। ते जदों ने सदा दे दिता भी हुण आ जा, वापस बुला लिया, ते फिर आ शरीर नहीं जांदा। आ चम दा शरीर तां साडियां अखां दे सामने एक लाश दे रूप विच, एक डेड बॉडी दे रूप दे विच साडे सामने ही हुंदा है। ते कौन जांदा? मन जांदा। मन हुण साडे मन नूं मालक ने दो शरीर दिते आ। की दिते जी? दो शरीर। बड़े ध्यान दे नाल आपां समझणा इस गल नूं। अज मैं बोर्ड ते समझाउण लग्गा, गुरमुखां ने कहा सी भी समझायो बोर्ड ते अंतम समें बारे, ते होर आपां बरीकी दे विच चलदे आं। इह जो बोर्ड है तुसीं इहनूं समझ लैणा भी इह जदों दुनिया ते कुछ भी नहीं सी बणिआ, इकल्ला मालक ही मालक सी, प्रकाश ही प्रकाश सी। ते मालक नूं गुरबाणी विच सच कहिंदे ने। की कहिंदे जी? ठीक है जी। ये सच का जो स्वरूप है वह प्रकाश है। की है जी? जो रब है वह किस रूप में है जी? प्रकाश रूप दे विच है। ठीक है। हुण ये प्रकाश रूप दे विचों एक आवाज़ आई। की आई जी? आवाज़ आई। उन्हों पुराने समय दे विच कहिंदे सी खड़ाक होया, खड़का। हुण तां कोई कहिंदा ही नहीं खड़ाक होया, खड़का। उदू पहला कहिंदे सी शब्द होया। की कहिंदे सी? जदों कितें खड़का हुंदा सी उच्ची कहिंदे शब्द होया।
ਅਤੇ ਹੌਲੀ ਹੌਲੀ ਉਸ ਵਰਡ ਨੂੰ ਨਾਮ ਕਹਿਣ ਲੱਗੇ, ਅਨਹਦ ਕਹਿਣ ਲੱਗੇ, ਰੱਬ ਦੀ ਆਵਾਜ਼ ਨੂੰ ਸਹਿਜ ਧੁਨ ਕਹਿਣ ਲੱਗੇ। ਹੁਣ ਜਦੋਂ ਪ੍ਰਕਾਸ਼ ਵਿੱਚੋਂ ਆਵਾਜ਼ ਆਈ ਉਹਨੂੰ ਸਹਿਜ ਧੁਨ ਵੀ ਕਹਿ ਦਿੱਤਾ, ਨਾਮ ਵੀ ਕਹਿ ਦਿੱਤਾ। ਨਾਮ ਸ਼ਬਦ ਅਤੇ ਸਹਿਜ ਧੁਨ, ਇਹ ਮਾਲਕ ਪ੍ਰਕਾਸ਼ ਹੈ, ਬਹੁਤ ਸੋਹਣਾ। ਇਹਦੇ ਮੁੱਖ ਵਿੱਚੋਂ ਆਵਾਜ਼ ਆਈ ਸਹਿਜ ਧੁਨ, ਅਤੇ ਮਹਾਰਾਜ ਕਹਿੰਦੇ ਬੜਾ ਸੋਹਣਾ ਹੈ ਪ੍ਰਕਾਸ਼। ਕਹਿੰਦੇ ਤੇਰਾ ਮੁੱਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਵੀ ਤੇਰੇ ਮੁੱਖ ਵਿੱਚੋਂ, ਮਤਲਬ ਕਹਿੰਦੇ ਪ੍ਰਕਾਸ਼ ਵਿੱਚੋਂ ਆਵਾਜ਼ ਆ ਰਹੀ ਹੈ, ਸਾਊਂਡ ਆ ਰਹੀ ਹੈ, ਧੁਨ ਆ ਰਹੀ ਹੈ, ਅਨਹਦ ਸ਼ਬਦ ਵੱਜ ਰਿਹਾ। ਤੇਰਾ ਮੁੱਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਇਹ ਪ੍ਰਕਾਸ਼ ਨੂੰ ਦੇਖਿਆ ਨੂੰ ਬਹੁਤ ਚਿਰ ਹੋ ਗਿਆ। ਤਿੰਨ ਯੁੱਗ ਬੀਤ ਗਏ, ਚੌਥਾ ਯੁੱਗ ਲੱਗ ਗਿਆ, ਆਪਾਂ ਆਪਦੇ ਮੂਲ ਨੂੰ ਮਿਲੇ ਨਹੀਂ। ਕਹਿੰਦੇ ਚਿਰ ਹੋਆ ਦੇਖੇ ਸਾਰੰਗ ਪਾਣੀ, ਇਹ ਮਾਲਕ ਪਾਣੀ ਵਰਗਾ ਨਾ, ਬਹੁਤ ਚਿਰ ਹੋ ਗਿਆ ਕਹਿੰਦੇ ਇਹਨਾਂ ਨੂੰ ਦੇਖਿਆ ਨੂੰ। ਹੁਣ ਮਨੁੱਖ ਜਾਮੇ ਦੇ ਵਿੱਚ ਸਾਨੂੰ ਦੂਸਰੀਆਂ ਜੂਨਾਂ ਨਾਲੋਂ ਅਕਲ ਕਲਾ ਸੋਝੀ ਜ਼ਿਆਦਾ ਦਿੱਤੀ ਹੈ। ਅਸੀਂ ਉਸ ਅਕਲ ਦਾ ਸੋਝੀ ਦਾ ਇਸਤੇਮਾਲ ਕਰਕੇ ਇਸ ਨੂੰ ਮਿਲਣਾ ਹੈ। ਇਹਨੂੰ ਮਿਲਾਉਣਾ ਕਿੰਨੇ ਹੈ, ਇਸ ਆਵਾਜ਼ ਨੇ ਕਿੰਨੇ ਮਿਲਾਉਣਾ ਹੈ, ਇਸੇ ਦੀ ਆਵਾਜ਼ ਦਾ ਪਿੱਛਾ ਕਰੋ। ਕੀ ਕਰੋ? ਪਿੱਛਾ ਕਰੋ। ਹੁਣ ਪਹਿਲਾਂ ਆਪਾਂ ਨੂੰ ਨਾਮ ਧੁਨ ਸੁਣਦੀ ਨਹੀਂ ਸੀ, ਜਦੋਂ ਸਾਨੂੰ ਪਛਾਣ ਆ ਗਈ, ਸੁਣਨ ਲੱਗ ਗਈ, ਤਾਂ ਅਸੀਂ ਪਿੱਛਾ ਕਿਵੇਂ ਕਰਨਾ ਇਹਦਾ? ਸੁਣ ਸੁਣ ਕੇ ਕਿਵੇਂ ਕਰਨਾ ਜੀ? ਸੁਣ ਸੁਣ ਕੇ ਇਹਨੂੰ ਸੁਣੀ ਜਾਓ, ਸੁਣੀ ਜਾਓ, ਇਹ ਆਵਾਜ਼ ਤੇਜ਼ ਹੋਏਗੀ। ਕੀ ਹੋਏਗੀ ਜੀ? ਭਰਮੀ ਹੋ ਜਾਏਗੀ, ਤੇਜ਼ ਹੋ ਜਾਏਗੀ, ਉੱਚੀ ਹੋ ਜਾਏਗੀ, ਉੱਚੀ ਸੁਣਨ ਲੱਗ ਜਾਏਗੀ। ਜਿਵੇਂ ਜਿਵੇਂ ਇਹ ਉੱਚੀ ਹੋ ਜਾਏਗੀ, ਉਵੇਂ ਉਵੇਂ ਤੁਸੀਂ ਸਮਝ ਲੈਣਾ ਕਿ ਅਸੀਂ ਇਹਦੇ ਨੇੜੇ ਜਾ ਰਹੇ ਹਾਂ, ਕਿਉਂਕਿ ਆਵਾਜ਼ ਇਹਦੀ ਹੈ, ਆਵਾਜ਼ ਸੱਚ ਦੀ ਆ, ਪ੍ਰਕਾਸ਼ ਦੀ ਆ। ਹੁਣ ਅੱਗੇ ਬੜੇ ਧਿਆਨ ਨਾਲ ਸਮਝਣਾ, ਇਹ ਮਾਲਕ ਦੇ ਮੁੱਖ ਵਿੱਚੋਂ ਜੋ ਆਵਾਜ਼ ਆਈ ਉਸ ਨੂੰ ਕੀ ਕਹਿੰਦੇ ਨੇ? ਨਾਮ। ਕੀ ਕਹਿੰਦੇ ਆ? ਨਾਮ। ਹੁਣ ਮਹਾਰਾਜ ਗੁਰਬਾਣੀ ਦੱਸਦੇ ਨੇ, ਕਹਿੰਦੇ ਸੂਖਮ ਮੂਰਤ ਮੈਂ ਨਾਮ ਲਿਖਿਆ ਜੀ, ਠੀਕ ਹੈ ਜੀ। ਇੱਕ ਹੋਰ ਹੈ ਇਹਦੇ ਅੰਦਰ, ਉਹਨੂੰ ਆਪਾਂ ਧੁੰਦਲਾ ਧੁੰਦਲਾ ਕਹਿ ਲਓ, ਇਹ ਦੋ ਸਰੀਰ ਬਣਾਏ ਜੀ ਮੈਂ। ਕੀ ਬਣਾਏ ਜੀ? ਇਹਨਾਂ ਵਿੱਚ ਜਿਹੜਾ ਮੈਂ ਡੋਟ ਡੋਟ ਕੀਤਾ ਨਾ ਬਿੰਦੀਆਂ ਜਿਹੀਆਂ ਦੇ ਨਾਲ ਬਣਾਇਆ, ਉਹ ਆ ਸੂਖਮ ਸਰੀਰ। ਉਹ ਕੀ ਹੈ ਜੀ? ਇੱਕ ਪਰਛਾਵੇਂ ਦੀ ਤਰ੍ਹਾਂ, ਕਿਹਦੇ ਤਰ੍ਹਾਂ ਜੀ? ਜਿਵੇਂ ਪੈਨਸਲ ਦੇ ਨਾਲ ਨਹੀਂ ਬਣਾਉਂਦੇ ਹੁੰਦੇ ਕਈ, ਹੈ ਨਾ, ਆਕਾਰ ਇਕੱਲੇ ਨੈਨਕਸ਼ੀ ਮਾੜੇ ਮਾੜੇ ਦੇਖਦੇ ਆ, ਅਤੇ ਬਾਕੀ ਉਹ ਬੋਡੀ ਨਹੀਂ ਬਣਾਈ ਹੁੰਦੀ। ਜਿਹੜਾ ਆਪਾਂ ਪੱਕਾ ਇਹਦੇ ਨਾਲ ਖਿੱਚਿਆ ਵਾ ਆਹ ਸਾਰਾ, ਹੈ ਨਾ, ਸਾਈਡਾਂ 'ਤੇ, ਇਹ ਚੰਮ ਦਾ ਸਰੀਰ ਆ। ਇਹ ਕੀ ਹੈ ਜੀ? ਇਹ ਚੰਮ ਦਾ ਸਰੀਰ ਹੈ। ਇਹਨੂੰ ਸਰਗੁਣ ਕਹਿੰਦੇ ਆ, ਜਿਹੜੇ ਦੇ ਵਿੱਚ ਉਹਨੂੰ ਨਿਰਗੁਣ ਕਹਿੰਦੇ ਆ। ਇਹਨੂੰ ਜਿਹੜਾ ਬਾਹਰ ਆ ਚੰਮ ਦਾ ਸਰੀਰ, ਇਹਨੂੰ ਦ੍ਰਿਸ਼ਮਾਨ ਆਕਾਰ ਕਹਿੰਦੇ ਆ, ਜਿਹੜਾ ਇਹਦੇ ਵਿੱਚ ਆ ਉਹਨੂੰ ਸੂਖਮ ਆਕਾਰ ਕਹਿੰਦੇ ਆ। ਹੁਣ ਜਿਹੜਾ ਬਾਹਰਲਾ ਵਾ ਸਰੀਰ, ਜਿਹੜਾ ਬਾਹਰਲਾ ਚੰਮ ਦਾ ਸਰੀਰ ਆ, ਇਹ ਚੱਲਦਾ ਪੌਣ ਨਾਲ। ਕਿਹਦੇ ਨਾਲ ਚੱਲਦਾ ਜੀ? ਪੌਣ ਦੇ ਨਾਲ। ਜਿਹੜਾ ਇਹਦੇ ਅੰਦਰਲਾ ਸਰੀਰ ਆ, ਆ ਡੋਟ ਦਿੱਤਾ ਮੈਂ, ਹੈ ਨਾ, ਇਹ ਚੱਲਦਾ ਨਾਮ ਨਾਲ। ਕਿਹਦੇ ਨਾਲ ਚੱਲਦਾ ਜੀ? ਨਾਮ ਨਾਲ। ਹੁਣ ਮਹਾਰਾਜ ਕੀ ਕਹਿੰਦੇ? ਕਹਿੰਦੇ ਸਾਚੇ 'ਤੇ ਪਵਣਾ ਪਿਆ, ਸਾਚੇ 'ਤੇ ਪਵਣਾ ਪਿਆ। ਜਦੋਂ ਸੱਚ 'ਚੋਂ ਆਵਾਜ਼ ਆਈ, ਮਾਲਕ ਬੋਲੇ ਤਾਂ ਇੱਕ ਆਵਾਜ਼ ਆਈ, ਉਸ ਆਵਾਜ਼ ਨੂੰ ਨਾਮ ਸ਼ਬਦ, ਅਨਹਦ ਸ਼ਬਦ, ਸਹਿਜ ਧੁਨ, ਬੜੇ ਨਾਵਾਂ ਨਾਲ ਪੁਕਾਰਿਆ ਗਿਆ, ਗੁਪਤੀ ਬਾਣੀ, ਸੱਚੀ ਬਾਣੀ, ਹਰ ਕੀ ਕਥਾ, ਨਾਮ ਸ਼ਬਦ। ਸਾਚੇ 'ਤੇ ਪਵਣਾ ਪਿਆ, ਪਵਨ ਦੇ ਨਾਲ ਆਹ ਬਾਹਰੀ ਆਕਾਰ ਜਿਹੜੇ ਆਹ ਸਰੀਰ ਨੇ ਇਹ ਚੱਲਦੇ ਨੇ, ਅਤੇ ਜਿਹੜਾ ਸੂਖਮ ਸਰੀਰ ਆ ਉਹ ਇਹਦੇ ਨਾਲ ਚੱਲਦਾ ਨਾਮ ਨਾਲ। ਕਿਹਦੇ ਨਾਲ ਚੱਲਦਾ? ਨਾਮ ਨਾਲ।
ਤੇ ਨਾਮ ਸਾਡੇ ਸਾਰਿਆਂ ਦੇ ਅੰਦਰ ਕਿੱਥੇ ਆ ਜੀ? ਮਸਤਕ 'ਤੇ। ਕਿੱਥੇ ਆ ਜੀ? ਜਿਹੜੇ ਸਾਡੇ ਸਰੀਰ ਦੇ ਵਿੱਚ ਆ ਮਸਤਕ ਹੈ ਨਾ, ਇੱਥੇ ਨਾਮ ਆ। ਨਾਮ ਨੂੰ ਹੀ ਗੁਰਬਾਣੀ ਦੇ ਵਿੱਚ ਕਹਿ ਦਿੱਤਾ ਮਣੀ। ਕੀ ਕਹਿ ਦਿੱਤਾ? ਸੁੱਖ ਮਣੀ। ਅਤੇ ਮਣੀ ਕਿੱਥੇ ਆ? ਕਹਿੰਦੇ ਮਸਤਕ ਪਦਮ ਦੁਆਲੇ ਮਣੀ, ਮਹੇ ਨਿਰੰਜਨ ਤ੍ਰੈ ਭਵਨ ਧਨੀ। ਹੁਣ ਜਦੋਂ ਅਸੀਂ ਸੰਸਾਰ ਦੇ ਉੱਤੇ ਜਨਮ ਲੈਂਦੇ ਹਾਂ ਤਾਂ ਸਾਡੀ ਜਿਹੜੀ ਹੈ ਨਾਮ ਦੇ ਨਾਲੋਂ ਲਿਵ ਤੋੜੀ ਜਾਂਦੀ ਹੈ। ਕਿਹਦੇ ਨਾਲੋਂ? ਇਹ ਨਾਮ ਦੇ ਨਾਲੋਂ ਲਿਵ ਤੋੜੀ ਜਾਂਦੀ ਹੈ। ਜਦੋਂ ਨਾਮ ਨਾਲੋਂ ਲਿਵ ਟੁੱਟਦੀ ਆ, ਆਹ ਦੋ ਸਿਰੇ ਨੇ। ਇਹ ਕੀ ਹੈ ਜੀ? ਦੋ ਸਿਰੇ ਨੇ। ਇੱਥੋਂ ਸਿਰਾ ਸੁੰਗੜਿਆ ਜਾਂਦਾ ਅਤੇ ਇੱਥੋਂ ਸਿਰਾ ਸੁੰਗੜ ਜਾਂਦਾ। ਉਹ ਸੁਖਮਨਾ ਸੁੰਗੜ ਜਾਂਦੀ ਹੈ, ਪਿਚਕ ਜਾਂਦੀ ਹੈ ਇਸ ਤਰ੍ਹਾਂ ਦੋ ਸਿਰਿਆਂ ਤੋਂ। ਹੁਣ ਮਹਾਰਾਜ ਕੀ ਕਹਿੰਦੇ? ਕਹਿੰਦੇ ਦੋ ਸਿਰਿਆਂ ਕਾ ਆਪ ਸੁਆਮੀ, ਖੇਲੇ ਵਿਕਸੇ ਅੰਤਰ ਜਾਮੀ। ਇਹ ਦੋ ਸਿਰਿਆਂ ਨੂੰ ਆਪਸ ਵਿੱਚ ਕੌਣ ਮਿਲਾਉਂਦਾ? ਪੌਣ। ਕੌਣ ਮਿਲਾਉਂਦਾ? ਪੌਣ। ਜਦੋਂ ਆਪਾਂ ਇੱਥੋਂ ਬੋਲਦੇ ਹਾਂ, ਸਾਹ ਇੱਥੋਂ ਆ ਰਿਹਾ ਨਾ, ਇੱਥੋਂ ਜਦੋਂ ਆਪਾਂ ਬੋਲੇ ਵਾਹ, ਤਾਂ ਸਾਹ ਕਿੱਥੇ ਤੱਕ ਗਿਆ? ਨਾਭੀ ਤੱਕ। ਠੀਕ ਹੈ ਜੀ। ਕੌਣ ਲੈ ਕੇ ਗਿਆ ਇਹਨੂੰ? ਪੌਣ ਲੈ ਕੇ ਗਈ ਨਾ। ਕਿਹਨੂੰ? ਮਨ ਨੂੰ। ਨੇਤਰਾਂ 'ਚੋਂ ਮਨ ਨੂੰ ਇੱਥੋਂ ਜਦੋਂ ਆਪਾਂ ਕਿਹਾ ਵਾਹ, ਅਤੇ ਉਹ ਨਾਭੀ ਤੱਕ ਪੌਣ ਲੈ ਕੇ ਗਈ। ਫਿਰ ਜਦੋਂ ਆਪਾਂ ਕਿਹਾ ਗੁਰੂ, ਫਿਰ ਉਹੀ ਪੌਣ ਜਿਹੜੀ ਅੰਦਰ ਗਈ ਹੁੰਦੀ ਆ ਉਹ ਬਾਹਰ ਨਿਕਲਦੀ ਹੈ, ਅਤੇ ਬਾਹਰ ਵੀ ਕੌਣ ਲੈ ਕੇ ਜਾਂਦਾ? ਪੌਣ। ਆ ਦੋ ਸਿਰਿਆਂ ਨੂੰ ਆਪਸ ਵਿੱਚ ਕੌਣ ਮਿਲਾਉਂਦਾ? ਪੌਣ ਮਿਲਾਉਂਦੀ, ਪੌਣ। ਇਹਨਾਂ ਦੋ ਸਿਰਿਆਂ ਦਾ ਮਾਲਕ ਆਪ ਆ। ਇਹਨਾਂ ਦੋ ਸਿਰਿਆਂ ਦਾ ਮਾਲਕ ਕੌਣ ਆ ਜੀ? ਖੁਦ ਮਾਲਕ। ਹੁਣ ਆਹ ਜੋ ਨਾਮ ਆ ਇਹਦਾ ਪ੍ਰਕਾਸ਼ ਆ ਜੀ, ਇਹਦਾ ਕੀ ਆ ਜੀ? ਇੱਕ ਪ੍ਰਕਾਸ਼ ਆ ਜਿਹਨੂੰ ਆਤਮ ਪ੍ਰਕਾਸ਼ ਕਹਿੰਦੇ ਆ। ਇਹ ਗੱਲ ਬੜੇ ਧਿਆਨ ਨਾਲ ਸਮਝਣ ਵਾਲੀ ਹੈ। ਜਿੱਥੋਂ ਸਾਡਾ ਇਹ ਸਰੀਰ ਸ਼ੁਰੂ ਹੁੰਦਾ ਹੈ, ਇੱਥੋਂ ਕਿੱਥੋਂ ਸ਼ੁਰੂ ਹੁੰਦਾ? ਆਹ ਵੈਸੇ ਤਾਂ TC ਤੋਂ ਸ਼ੁਰੂ ਹੁੰਦਾ, ਇੱਥੋਂ, ਇੱਥੇ ਆ ਨਾ ਉੱਚਾ, ਲੇਕਿਨ ਆਪਾਂ ਆਹ ਵਾਲ ਦੇ ਹਿਸਾਬ ਨਾਲ ਇੱਥੋਂ ਮਸਤਕ ਦਾ ਜਿਹੜਾ ਏਰੀਆ ਹੈ ਨਾ, ਇਹ ਆਤਮਾ ਦਾ ਏਰੀਆ। ਕਹਿੰਦਾ ਨਾਮ ਨੂੰ ਹੀ ਆਤਮਾ ਕਿਹਾ ਗਿਆ, ਨਾਮ ਨੂੰ ਹੀ ਸ਼ਿਵ ਕਿਹਾ ਗਿਆ। ਸ਼ਿਵਾ ਨਹੀਂ ਕਿਹਾ, ਸ਼ਿਵ ਕਿਹਾ ਗਿਆ, ਸ਼ਿਵਾ ਮਾਲਕ ਨੂੰ ਕਿਹਾ ਗਿਆ। ਨਾਮ ਨੂੰ ਆਤਮਾ ਸ਼ਿਵ ਕਹਿ ਕੇ ਇਹਦੇ ਨਾਲੋਂ ਸਾਡੀ ਲਿਵ ਤੋੜ ਦਿੱਤੀ ਜਾਂਦੀ ਹੈ। ਜਦੋਂ ਲਿਵ ਟੁੱਟਦੀ ਹੈ ਮਨ ਤੱਤਾਂ 'ਚ ਵਿਚਰ ਜਾਂਦਾ ਹੈ। ਕਿੱਧਰ ਵਿਚਰ ਜਾਂਦਾ? ਤੱਤਾਂ ਦੇ ਵਿੱਚ ਵਿਚਰ ਜਾਂਦਾ, ਅਤੇ ਮਾਇਆ ਦਾ ਪ੍ਰਭਾਵ ਪੈ ਜਾਂਦਾ, ਅਤੇ ਪਿਛੋਕੜ ਨੂੰ ਇਹਨੂੰ ਭੁੱਲ ਜਾਂਦਾ ਜਿਹੜਾ ਇਹਦੇ ਰਸਤੇ ਇਹਦੇ ਜ਼ਰੀਏ ਇਹਦੇ ਨਾਲ ਮਿਲਾਪ ਰੱਖਿਆ ਸੀ ਮਨ ਨੇ, ਜਿਹੜਾ ਮਨ ਨੇਤਰਾਂ 'ਚ ਹੈ। ਕਿੱਥੇ ਆ ਜੀ? ਮਨ ਨੇਤਰਾਂ ਦੇ ਵਿੱਚ, ਅੱਖਾਂ ਦੇ ਵਿੱਚ। ਇਹਨੂੰ ਭੁੱਲ ਜਾਂਦਾ, ਇਹਨੂੰ ਵੀ ਭੁੱਲ ਜਾਂਦਾ, ਅਤੇ ਸੰਸਾਰ ਦਾ ਜਿਹੜਾ ਖੇਲ ਹੈ ਇਹ ਪੌਣ ਵਿੱਚ ਚੱਲਦਾ। ਕਿੱਥੇ ਚੱਲਦਾ? ਜੇ ਸਾਹ ਆ ਰਿਹਾ ਤਾਂ ਆਪਾਂ ਬਿਲਡਿੰਗ ਦੇਖਦੇ ਹਾਂ, ਸਾਹ ਆ ਰਿਹਾ ਤਾਂ ਕੋਈ ਕਾਰ ਦੇਖਦੇ ਹਾਂ, ਸਾਹ ਆ ਰਿਹਾ ਕੋਈ ਸਰੀਰ ਦੇਖਦੇ ਹਾਂ, ਸਾਹ ਆ ਰਿਹਾ ਤਾਂ ਦੇਖ ਰਿਹਾ। ਹੁਣ ਇਹ ਜੋ ਦੇਖਦੇ ਹਾਂ ਇਹਨੂੰ ਦ੍ਰਿਸ਼ਮਾਨ ਮਾਇਆ ਕਹਿੰਦੇ ਆ। ਇਹਨੂੰ ਕੀ ਕਹਿੰਦੇ ਆ? ਦ੍ਰਿਸ਼ਮਾਨ ਮਾਇਆ। ਦ੍ਰਿਸ਼ਮਾਨ ਮਾਇਆ ਦਾ ਵਿਚਾਰ ਲੈ ਕੇ ਫਿਰ ਇਹ ਦ੍ਰਿਸ਼ਮਾਨ ਨੂੰ ਛੱਡ ਦਿੰਦਾ ਹੈ ਅਤੇ ਇਕੱਲਾ ਪੈ ਜਾਂਦਾ। ਇਕੱਲਾ ਜਦੋਂ ਬੈਠ ਜਾਂਦਾ ਕੁਰਸੀ 'ਤੇ ਬਹਿ ਗਿਆ, ਫਿਰ ਇਹ ਖਿਆਲਾਂ 'ਚ ਜਾਂਦਾ। ਕਿੱਧਰ ਜਾਂਦਾ? ਖਿਆਲਾਂ 'ਚ। ਉਹ ਜਿਹੜੇ ਖਿਆਲ ਨੇ ਉਹ ਦ੍ਰਿਸ਼ਮਾਨ ਨਹੀਂ ਗਏ, ਉਹ ਜਿਹੜੇ ਵਿਚਾਰ ਨੇ ਉਹ ਦ੍ਰਿਸ਼ਮਾਨ ਨਹੀਂ ਗਏ, ਉਹ ਨੇ ਸੂਖਮ। ਉਹ ਕੀ ਨੇ ਜੀ? ਸੂਖਮ। ਅਤੇ ਜਿਹੜਾ ਸਾਡਾ ਸਰੀਰ ਹੈ, ਆਹ ਜਿਹੜਾ ਸਰੀਰ ਹੈ ਇਹ ਦ੍ਰਿਸ਼ਮਾਨ ਮਾਇਆ ਦਾ ਮੂਲ ਆ। ਕਹਿੰਦਾ ਮੂਲ ਆ ਜੀ ਇਹ? ਦ੍ਰਿਸ਼ਮਾਨ ਮਾਇਆ ਦਾ ਮੂਲ। ਮਲ ਕਹਿੰਦਾ ਵੀ ਦ੍ਰਿਸ਼ਮਾਨ ਮਾਇਆ ਤੁਹਾਡੇ ਸਾਰਿਆਂ ਦੇ, ਮੇਰੇ ਲਈ ਮੇਰੇ ਇਸ ਸਰੀਰ ਤੋਂ ਸ਼ੁਰੂ ਹੋਏਗੀ, ਤੁਹਾਡੇ ਲਈ ਤੁਹਾਡੇ ਸਰੀਰ ਤੋਂ ਸ਼ੁਰੂ ਹੋਏਗੀ। ਕਿਹੜੀ ਮਾਇਆ? ਜਿਹੜੀ ਦੇਖਣ ਵਿੱਚ ਆਉਂਦੀ, ਧੀਆਂ ਪੁੱਤ ਭੈਣ ਭਰਾ ਮਾਂ ਪਿਓ ਜ਼ਮੀਨਾਂ ਘਰ ਬਾਰ, ਇਹ ਸਾਰੀ ਕੀ ਹੈ ਜੀ? ਦ੍ਰਿਸ਼ਮਾਨ ਮਾਇਆ। ਇਹ ਦ੍ਰਿਸ਼ਮਾਨ ਮਾਇਆ ਦਾ ਮੂਲ ਸਾਡਾ ਸਰੀਰ ਦੱਸਿਆ ਗਿਆ ਗੁਰਬਾਣੀ 'ਚ। ਕਹਿੰਦੇ ਇਹ ਸਰੀਰ ਸਭ ਮੂਲ ਹੈ ਮਾਇਆ, ਇਹ ਸਰੀਰ ਸਭ ਮੂਲ ਹੈ ਮਾਇਆ, ਦੂਜੇ ਪਾਏ ਭਰਮ ਭੁਲਾਇਆ। ਇਹ ਜਿਹੜਾ ਸਰੀਰ ਹੈ ਦੂਜਾ ਹੈ, ਇਹ ਕੀ ਹੈ? ਇਹਦੇ ਵਿੱਚ ਭਰਮ ਵਿੱਚ ਪਾ ਦਿੱਤਾ। ਕਿੰਨੇ ਪਾਇਆ? ਮਾਇਆ ਨੇ। ਪਿੱਛੋਂ ਲਿਵ ਟੁੱਟੀ, ਮਾਇਆ ਦਾ ਜ਼ੋਰ ਪੈ ਗਿਆ, ਇਹ ਆਪਦੇ ਆਪ ਨੂੰ ਸਰੀਰ ਸਮਝਣ ਲੱਗ ਗਿਆ। ਕੀ ਸਮਝਣ ਲੱਗ ਗਿਆ? ਸਾਡਾ ਮਨ
ਆਪਦੇ ਆਪ ਨੂੰ ਇਹ ਬੋਡੀ ਇਹ ਸਰੀਰ ਸਮਝਣ ਲੱਗ ਗਿਆ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਆਪਾਂ ਆਉਂਦੇ ਹਾਂ ਤਾਂ ਭੇਦ ਖੁੱਲਦਾ ਕਿ ਆਪਾਂ ਸਰੀਰ ਨਹੀਂ ਹਾਂ, ਆਪਾਂ ਸਰੀਰ ਨਹੀਂ ਹਾਂ, ਆਪਾਂ ਇੱਕ ਮਨ ਹਾਂ ਅਤੇ ਮਨ ਇੱਕ ਲਾਈਟ ਹੈ ਅਤੇ ਆਪਾਂ ਇੱਕ ਲਾਈਟ ਹਾਂ, ਮਨ ਇੱਕ ਚਾਨਣ ਹੈ ਆਪਾਂ ਇੱਕ ਚਾਨਣ ਹਾਂ। ਉਹ ਸਰੀਰ ਦੇ ਵਿੱਚੋਂ ਅੰਤਮ ਸਮੇਂ ਚਾਨਣ ਨਿਕਲ ਜਾਂਦਾ ਅਤੇ ਇਹਨੂੰ ਡੈੱਡ ਬੋਡੀ ਕਰਾਰ ਦਿੱਤਾ ਜਾਂਦਾ। ਹੁਣ ਸਾਡੇ ਸਰੀਰ ਦੇ ਵਿੱਚ ਇੱਕ ਤਾਂ ਮਨ ਨੇਤਰਾਂ 'ਚ ਬੈਠਾ ਚਾਨਣ ਰੂਪ, ਇੱਕ ਹੋਰ ਜਗ੍ਹਾ 'ਤੇ ਚਾਨਣ, ਉਹ ਕਿੱਥੇ ਆ? ਉਹ ਹੈ ਇੱਥੇ ਸੁਖਮਨਾ ਦੇ ਵਿੱਚ। ਕਹਿੰਦੇ ਵਿੱਚ ਜੀ ਸੁਖਮਨਾ ਹੈ ਹੀ ਪ੍ਰਕਾਸ਼, ਉਹ ਸੁਖਮਨਾ ਨਾੜੀ ਉਹਦੇ ਵਿੱਚ ਡਾਕਟਰ ਕਹਿੰਦੇ ਨੇ ਕਰੰਟ ਚੱਲਦਾ ਅਤੇ ਗੁਰੂ ਮਹਾਰਾਜ ਅਤੇ ਭਗਤ ਜਨ ਕਹਿੰਦੇ ਨੇ ਪ੍ਰਕਾਸ਼ ਚੱਲਦਾ। ਹੁਣ ਕਰੰਟ ਵੀ ਤਾਂ ਇੱਕ ਪ੍ਰਕਾਸ਼ ਹੀ ਹੈ ਨਾ, ਕਰੰਟ ਕੀ ਹੈ ਜੀ? ਜੋ ਤਾਰ ਜੋੜਾਂਗੇ ਉਹਦੇ 'ਚੋਂ ਚਾਨਣ ਹੀ ਨਿਕਲਦਾ ਨਾ, ਅਤੇ ਸਮਝਾਉਣ ਦਾ ਫਰਕ ਪੈ ਗਿਆ। ਉਹਨਾਂ ਨੇ ਆਪਦੇ ਲਹਿਜੇ ਨਾਲ ਸਮਝਾ ਤਾ, ਗੁਰਬਾਣੀ ਗੁਰੂ ਨੇ ਆਪਦੇ ਲਹਿਜੇ ਨਾਲ ਸਮਝਾ ਤਾ ਵੀ ਇਹਦੇ ਵਿੱਚ ਪ੍ਰਕਾਸ਼ ਚੱਲਦਾ। ਇਹ ਪ੍ਰਕਾਸ਼ ਕਿਵੇਂ ਚੱਲਦਾ? ਇੱਥੋਂ ਕਹਿੰਦੇ ਵੀ ਜੋ ਮਾਲਕ ਪ੍ਰਕਾਸ਼ ਹੈ ਉਹ ਜ਼ਿਆਦਾ ਹੈ, ਅਤੇ ਉਹ ਥੋੜ੍ਹਾ ਪ੍ਰਕਾਸ਼ ਇੱਥੇ ਆਇਆ, ਉਹ ਦੋ ਸਿਰਿਆਂ ਦੇ ਵਿੱਚ ਉਹਨੂੰ ਸੰਪਰਕ ਕਰ ਦਿੱਤਾ ਗਿਆ, ਬੰਦ ਹੋ ਗਿਆ, ਦੋਨਾਂ ਸਿਰਿਆਂ ਤੋਂ ਉਹਨੂੰ ਬੰਦ ਕਰ ਦਿੱਤਾ ਗਿਆ। ਇਸ ਕਰਕੇ ਆਪਾਂ ਗੁਰਬਾਣੀ ਦੇ ਵਿੱਚ ਸ਼ਬਦ ਪੜ੍ਹਦੇ ਹਾਂ, ਕਹਿੰਦੇ ਤਾਰਾ ਚੜਿਆ ਲੰਮਾ, ਲੰਮਾ ਨਹੀਂ ਹੁੰਦਾ ਇੱਕ ਆਪਾਂ ਦੇਖਿਆ ਪੂਛ ਵਾਲਾ ਤਾਰਾ, ਕਹਿੰਦੇ ਤਾਰਾ ਚੜਿਆ ਲੰਮਾ ਕਿਉਂ ਨਦਰ ਨਿਹਾਲਿਆ ਰਾਮ, ਸੇਵਕ ਪੂਰ ਕਰਮਾ ਸਤਿਗੁਰ ਸ਼ਬਦ ਦਿਖਾਲਿਆ ਰਾਮ। ਹੁਣ ਗੁਰਮੁਖ ਪਿਆਰਿਓ ਜਦੋਂ ਅਸੀਂ ਇਸ ਧੁਨ ਨੂੰ ਸੁਣਦੇ ਹਾਂ, ਜਦੋਂ ਸੁਖਮਨਾ ਦਾ ਲੜ ਖੁੱਲ੍ਹਦਾ ਹੈ, ਸੁਖਮਨਾ ਦਾ ਉਹ ਜਿਹੜੀ ਪਿਚਕੀ ਹੋਈ ਹੈ ਸੁੰਗੜੀ ਹੋਈ ਉਹਦਾ ਲੜ ਖੁੱਲ੍ਹਦਾ ਅਤੇ ਉੱਥੋਂ ਸਾਊਂਡ ਆਉਂਦੀ ਹੈ, ਕੀ ਆਉਂਦੀ ਹੈ? ਆਵਾਜ਼ ਆਉਂਦੀ ਹੈ। ਜਦੋਂ ਅਸੀਂ ਉਸ ਆਵਾਜ਼ ਨੂੰ ਸੁਣਦੇ ਜਾਂਦੇ ਹਾਂ ਅਤੇ ਨਾਲ ਹੀ ਕੀ ਹੋ ਜਾਂਦਾ? ਪ੍ਰਕਾਸ਼ ਹੋ ਜਾਂਦਾ। ਕੀ ਹੋ ਜਾਂਦਾ ਜੀ? ਪ੍ਰਕਾਸ਼। ਉਹ ਜਿਹੜਾ ਪ੍ਰਕਾਸ਼ ਹੁੰਦਾ ਉਹ ਵਾਈਟ ਰੰਗ ਦਾ ਚਿੱਟਾ ਚਮਕਦਾ ਉਹ ਆਤਮ ਪ੍ਰਕਾਸ਼ ਹੁੰਦਾ। ਕਿਹੜਾ ਹੁੰਦਾ ਜੀ? ਆਤਮਕ ਪ੍ਰਕਾਸ਼, ਜੋ ਸਾਡੇ ਸਾਰਿਆਂ ਦੇ ਅੰਦਰ ਇਸ ਏਰੀਏ ਦੇ ਵਿੱਚ ਆ, ਅੱਖਾਂ ਤੋਂ ਉੱਪਰ ਜਿੱਥੋਂ ਵਾਲ ਸ਼ੁਰੂ ਹੁੰਦੇ ਆ, ਆਹ ਜਿਹੜਾ ਹੈ ਆਹ ਵਾਲਾ ਏਰੀਆ ਜਿਹੜਾ ਇਹ ਕਿਹਦਾ ਏਰੀਆ? ਆਤਮ ਪ੍ਰਕਾਸ਼, ਮਤਲਬ ਕਿ ਮਾਲਕ ਦਾ ਹੀ ਇੱਕ ਹਿੱਸਾ, ਮਾਲਕ ਦਾ ਹੀ ਇੱਕ ਹਿੱਸਾ। ਇਹਨੂੰ ਬੜਾ ਡੂੰਘਾਈ ਨਾਲ ਸਮਝ ਲਓ। ਆਹ ਜੋ ਖਾਲੀ ਖਲਾਹ ਹੈ ਇਹ ਕਿੱਥੋਂ ਤੱਕ ਤੁਹਾਨੂੰ ਦਿਸ ਰਿਹਾ, ਮਹਿਸੂਸ ਹੋ ਰਿਹਾ? ਥੱਲੇ ਧਰਤੀ ਤੋਂ ਲੈ ਕੇ ਆਕਾਸ਼ ਤੱਕ, ਠੀਕ ਹੈ। ਇਹਦੇ ਵਿੱਚ ਆਪਣੀਆਂ ਬੋਡੀਆਂ ਚੱਲ ਰਹੀਆਂ ਨੇ। ਕੀ ਚੱਲ ਰਹੀਆਂ ਨੇ? ਆ ਚੈਸੀਆਂ ਨੂੰ ਲੈ ਕੇ ਮਨ ਚੱਲ ਰਿਹਾ। ਜਿੱਥੋਂ ਉੱਪਰੋਂ ਚੈਸੀ ਸ਼ੁਰੂ ਹੁੰਦੀ ਹੈ, ਦ੍ਰਿਸ਼ਟਮਾਨ ਆਕਾਰ ਸ਼ੁਰੂ ਹੁੰਦਾ, ਉਹ ਇੱਥੋਂ ਸ਼ੁਰੂ ਹੋਇਆ। ਐਸੇ ਦਾ ਹੀ ਪ੍ਰਕਾਸ਼, ਐਸੇ ਦਾ ਹੀ ਪ੍ਰਕਾਸ਼ ਜਦੋਂ ਇਸ ਲੈਵਲ 'ਚ ਆਉਂਦਾ, ਇਹ ਹੈ ਨਾਮ। ਇੱਥੋਂ ਬੋਲ ਰਿਹਾ ਮਾਲਕ ਅਤੇ ਉਹਦੀ ਆਵਾਜ਼ ਇੱਧਰ ਨੂੰ ਆ ਰਹੀ ਹੈ, ਥੱਲੇ ਨੂੰ। ਇਸ ਕਰਕੇ ਇਹ ਪੋਰਸ਼ਨ ਕਿਹਦਾ ਆ ਗਿਆ? ਨਾਮ ਦਾ, ਆਤਮਾ ਦਾ, ਸ਼ਿਵ ਦਾ, ਠੀਕ ਹੈ ਜੀ, ਸ਼ਬਦ ਦਾ ਇਹ ਏਰੀਆ ਆ ਗਿਆ। ਹੁਣ ਇਸ ਤੋਂ ਥੱਲੇ ਚੱਲੀਏ, ਇਸ ਤੋਂ ਥੱਲੇ ਜਿਹੜਾ ਸਾਡਾ ਮਨ ਹੈ, ਮਨ ਨੂੰ ਪ੍ਰਕਾਸ਼ਮਾਨ ਪੰਜਾਂ ਤੱਤਾਂ ਤੋਂ ਪੈਦਾ ਕੀਤਾ ਹੈ। ਕਿੱਥੋਂ ਕੀਤਾ ਜੀ? ਪ੍ਰਕਾਸ਼ਮਾਨ ਪੰਜ ਤੱਤ, ਜਿਵੇਂ ਹਰਾ ਰੰਗ ਹੈ ਨਾ ਚਾਨਣ ਵਿੱਚ, ਹਰਾ ਚਿੱਟਾ ਅਤੇ ਲਾਲ ਅਤੇ ਪੀਲਾ ਕਾਲਾ, ਇਹ ਪ੍ਰਕਾਸ਼ਮਾਨ ਆਹ ਚੀਜ਼ ਆ, ਠੀਕ ਹੈ ਜੀ। ਇਹਨਾਂ ਦੇ ਵਿੱਚ ਨਾਮ ਆ, ਇਹਨਾਂ ਦੇ ਵਿੱਚ ਕੀ ਹੈ? ਨਾਮ। ਇਹ ਪੰਜੇ ਦੇ ਪੰਜੇ ਤੱਤ ਇਹ ਬੰਨੇ ਹੋਏ ਨੇ, ਕਿੰਨੇ? ਨਾਮ ਨੇ। ਕਿੰਨੇ ਆਸਰੇ ਖੜ੍ਹੇ ਜੀ? ਇਹ ਨਾਮ। ਇਹਨੂੰ ਚੱਕ ਕੇ ਇੱਥੇ ਲੈ ਜਾਓ, ਇਹ ਸਾਡੇ ਅੰਦਰ, ਇਹ ਕੀ ਹੈ ਜੀ? ਸਾਡੇ ਅੰਦਰ ਜੋ ਸੂਖਮ ਸਰੀਰ ਹੈ ਉਹ ਕਿੰਨਾ ਦਾ ਬਣਿਆ ਹੋਇਆ? ਪੰਜਾਂ ਤੱਤਾਂ ਦਾ। ਇਹ ਪੰਜਾਂ ਤੱਤਾਂ ਨੂੰ ਜਦੋਂ ਇਕੱਠਾ ਕੀਤਾ, ਕੀ ਕੀਤਾ ਜੀ? ਮਾਲਕ ਨੇ ਇਕੱਠਾ ਕੀਤਾ ਅਤੇ ਇੱਕ ਲਾਈਟ ਦਾ ਇੱਕ ਰੰਗ ਹੋਰ ਨਜ਼ਰ ਆਇਆ। ਕੀ ਆਇਆ ਜੀ? ਰੰਗ ਨਜ਼ਰ ਆਇਆ, ਉਹ ਆਇਆ ਚਿੱਟੇ ਰੰਗ ਦਾ, ਠੀਕ ਹੈ ਜੀ। ਅਤੇ ਔਰ ਮਿਕਸਅਪ ਆਇਆ, ਨਾਲ ਸੁਨਹਿਰੀ ਆਇਆ। ਇਹਨੂੰ ਫਿਰ ਕਹਿ ਕੀ ਕਹਿ ਦਿੰਦੇ ਆ? ਮਨ। ਕੀ ਕਹਿ ਦਿੰਦੇ ਆ? ਮਨ।
ਇਹਨਾਂ ਪੰਜਾਂ ਤੱਤਾਂ ਨੂੰ ਜਦੋਂ ਇਕੱਠਾ ਕੀਤਾ ਤੇ ਛੇਵਾਂ ਚਾਨਣ ਇੱਕ ਹੋਰ ਨਜ਼ਰ ਆਇਆ, ਉਹਨੂੰ ਕੀ ਕਹਿੰਦੇ ਆ? ਮਨ। ਵੈਸੇ ਮਨ ਸ਼ੀਸ਼ੇ ਵਰਗਾ ਹੈ, ਮਨ ਕਹਿੰਦੇ ਵਰਗਾ ਹੈ, ਸ਼ੀਸ਼ੇ ਵਰਗਾ, ਲੇਕਿਨ ਉਹਨੂੰ ਪੰਜਾਂ ਤੱਤਾਂ ਤੋਂ ਪ੍ਰਗਟ ਕੀਤਾ ਕਰਕੇ ਅਤੇ ਉਹ ਜਿਹੜਾ ਆਕਾਰ ਆਉਂਦਾ ਪੰਜਾਂ ਤੱਤਾਂ ਦਾ ਉਹ ਹੈ ਚਿੱਟਾ। ਕਹਿੰਦੇ ਵਰਗੇ ਚਿੱਟੇ ਦੇ ਵਿੱਚ ਥੋੜ੍ਹੀ ਥੋੜ੍ਹੀ ਸੁਨਹਿਰੀ ਝਲਕ ਪੈਂਦੀ, ਜਿਵੇਂ ਕਈਆਂ ਗੁਰਮੁਖਾਂ ਦਾ ਪ੍ਰੈਕਟੀਕਲ ਹੋਇਆ, ਉਹ ਕਹਿੰਦੇ ਜੀ ਅੱਖਾਂ ਖੋਲੀਆਂ ਜਾਂ ਅੱਖਾਂ ਬੰਦ ਕੀਤੀਆਂ ਅਤੇ ਅੱਗੇ ਨਾ ਇੱਕ ਨਿੱਕਾ ਜਿਹਾ ਤਾਰੇ ਦੀ ਚਮਕਦੀ ਹੋਈ ਲਾਈਟ ਆਉਂਦੀ, ਨਿੱਕੀ ਜੀ ਨਿੱਕੀ ਜੀ, ਅਤੇ ਉਹ ਕੀ ਆ? ਮਨ ਦਾ ਆਕਾਰ। ਉਹ ਕੀ ਹੈ ਜੀ? ਮਨ ਦਾ ਆਕਾਰ। ਮਨ ਖੁਦ ਸ਼ੀਸ਼ੇ ਵਰਗਾ, ਖੁਦ ਸ਼ੀਸ਼ੇ ਵਰਗਾ, ਲੇਕਿਨ ਜਿਹੜਾ ਮਨ ਦਾ ਆਕਾਰ ਹੈ, ਜਿਹੜਾ ਉਹਨੇ ਸਣੇ ਆਕਾਰ ਮਾਲਕ ਦੇ ਵਿੱਚ ਸਮਾਉਣਾ ਹੈ। ਕਿਹਦੇ ਵਿੱਚ ਸਮਾਉਣਾ ਹੈ? ਮਾਲਕ ਦੇ ਵਿੱਚ ਸਮਾਉਣਾ ਹੈ, ਸਣੇ ਆਕਾਰ। ਹੁਣ ਗੁਰਮੁਖ ਪਿਆਰਿਓ, ਇਸ ਦੇ ਵਿੱਚ ਸਾਡੇ ਮਨ ਨੂੰ ਸਮਾਂ ਅਤੇ ਸਵਾਸ ਗਿਣ ਕੇ ਦਿੱਤੇ ਗਏ ਆ। ਹਰ ਇੱਕ ਜੂਨ ਦੇ ਵਿੱਚ ਸਮਾਂ ਅਤੇ ਸਵਾਸ ਗਿਣ ਕੇ ਦਿੱਤੇ ਜਾਂਦੇ ਆ, ਕਿਉਂਕਿ ਸਮਾਂ ਆਉਣ 'ਤੇ ਹਰ ਇੱਕ ਜੂਨ ਜਿਹੜੀ ਹੈ ਨਾ, ਹਰ ਇੱਕ ਸਰੀਰ ਜਿਹੜਾ ਹੈ, ਕਿਸੇ ਮਨ ਨੂੰ ਕੋਈ ਮਿਲਿਆ, ਕਿਸੇ ਨੂੰ ਕੋਈ ਮਿਲਿਆ, ਸਮਾਂ ਆਏ ਅਤੇ ਸਵਾਸ ਖਤਮ ਹੋਣ 'ਤੇ ਹਰ ਇੱਕ ਨੇ ਉਹ ਸਰੀਰ, ਉਹ ਬਾਡੀ, ਉਹ ਚੈਸੀ ਛੱਡ ਕੇ ਜਾਣੀ। ਆਪਣੇ ਮਨ ਨੂੰ ਸਭ ਤੋਂ ਅੱਛੀ ਗਿਆਨਵਾਨ ਚੈਸੀ ਮਿਲੀ ਹੈ, ਅਕਲਮੰਦ, ਇਹਦੇ ਵਿੱਚ ਹੁਨਰ ਜ਼ਿਆਦਾ ਮਿਲਿਆ, ਇਹਦੇ ਵਿੱਚ ਅਸੀਂ ਮਾਲਕ ਨੂੰ ਮਿਲਣਾ ਹੈ। ਕਿਹਨੂੰ ਮਿਲਣਾ ਹੈ? ਸਰੀਰ ਛੱਡਣ ਤੋਂ ਪਹਿਲਾਂ, ਦੇਹ ਛੱਡਣ ਤੋਂ ਪਹਿਲਾਂ ਅਸੀਂ ਆਪਣੇ ਮੂਲ ਨੂੰ ਪਛਾਣਨਾ ਹੈ। ਕਿਹਨੂੰ ਪਛਾਣਨਾ? ਇਸ ਮੂਲ ਨੂੰ। ਇਹ ਜੋ ਮਾਲਕ ਹੈ ਸੱਚ, ਇਹ ਸਾਡੇ ਮਨ ਦਾ ਮੂਲ ਆ। ਇਹ ਕਹਿੰਦਾ ਮੂਲ ਆ ਜੀ ਸਾਡੇ ਮਨ ਦਾ। ਅਤੇ ਜਿਹੜਾ ਸਰੀਰ ਹੈ, ਦ੍ਰਿਸ਼ਮਾਨ ਆਕਾਰ ਹੈ, ਇਹਨਾਂ ਦਾ ਜਿਹੜਾ ਮੂਲ ਹੈ ਉਹ ਹੈ ਸਾਡਾ ਸਰੀਰ। ਇਹ ਸਰੀਰ ਦਾ ਮੂਲ ਹੈ ਮਾਇਆ। ਅਤੇ ਜਿਹੜਾ ਹੈ ਸੂਖਮ ਵਿਚਾਰ, ਜਿਹੜੇ ਹੈ ਸੂਖਮ ਵਿਚਾਰ, ਮਾਲਕ ਦੀ ਆਵਾਜ਼ ਨਾਮ, ਨਾਮ ਤੋਂ ਅੱਗੇ ਪੌਣ ਪੈਦਾ ਹੋਈ, ਅਤੇ ਜਿੰਨੇ ਵੀ ਜਿਹੜੇ ਸੂਖਮ ਵਿਚਾਰ ਅਸੀਂ ਲੈਂਦੇ ਹਾਂ ਉਹਨਾਂ ਦਾ ਮੂਲ ਹੈ ਪੌਣ। ਕੀ ਹੈ ਜੀ? ਉਹਨਾਂ ਦਾ ਮੁੱਢ ਪੌਣ ਆ। ਹੁਣ ਅਸੀਂ ਇਸ ਪੌਣ ਨੂੰ ਛੱਡਣਾ। ਕਿਹਨੂੰ ਛੱਡਣਾ ਜੀ? ਪੌਣ ਨੂੰ ਛੱਡਣਾ। ਆਹ ਜੋ ਨਾਮ ਆ ਸਾਡੇ ਸਾਰਿਆਂ ਦੇ ਮਸਤਕ 'ਤੇ ਨਾਮ ਆ, ਇਸ ਨਾਮ ਨੂੰ ਪਕੜਨਾ। ਕਿਹਨੂੰ ਪਕੜਨਾ ਜੀ? ਇਸ ਨਾਮ ਨੂੰ। ਇੱਥੇ ਇੱਕ ਭੁਲੇਖਾ ਕੱਢੀ ਜੀ, ਤੁਸੀਂ ਨਾਮ ਨੂੰ ਇਸ ਸਿਰੇ ਤੋਂ ਵੀ ਪਕੜ ਸਕਦੇ ਹੋ, ਨਾਮ ਨੂੰ ਇਸ ਸਿਰੇ ਤੋਂ ਵੀ ਪਕੜ ਸਕਦੇ ਹੋ ਅਤੇ ਇਸ ਸਿਰੇ ਤੋਂ ਵੀ ਪਕੜ, ਇਸ ਸਿਰੇ ਤੋਂ ਪਕੜੋਗੇ ਇਹ ਸਫ਼ਰ ਲੰਬਾ ਹੈ, ਇਹ ਸਫ਼ਰ ਲੰਬਾ ਹੈ। ਜਾਓਗੇ ਤਾਂ ਮਾਲਕ ਕੋਲ, ਲੇਕਿਨ ਥੋੜ੍ਹਾ ਜਿਹਾ ਲੰਮਾ ਪੈਡਾ ਤੈਅ ਕਰਨਾ ਪਏਗਾ। ਜੇ ਤੁਸੀਂ ਇਸ ਸਿਰੇ ਤੋਂ ਇਹਨੂੰ ਪਕੜ ਲੈਂਦੇ ਹੋ ਤਾਂ ਫਿਰ ਇਹ ਰਸਤਾ ਸ਼ੋਰਟਕੱਟ ਆ। ਕੀ ਆ ਜੀ? ਸ਼ੋਰਟਕੱਟ ਆ, ਛੇਤੀ ਤੁਸੀਂ ਆਪਦੀ ਮੰਜ਼ਿਲ 'ਤੇ ਪਹੁੰਚ ਜਾਓਗੇ। ਇਹ ਗੱਲ ਕਿਹਦੀ ਚੱਲ ਰਹੀ ਹੈ ਜੀ? ਮਨ ਦੀ। ਜਿਵੇਂ ਆਹ ਤਨ ਨੂੰ ਆਪਾਂ ਕਿਸੇ ਰਿਸ਼ਤੇਦਾਰੀ 'ਚ ਮੰਜ਼ਿਲ 'ਤੇ ਲੈ ਕੇ ਜਾਂਦੇ ਹਾਂ ਨਾ, ਉਹ ਸਟੈਪ ਬਾਏ ਸਟੈਪ ਜਾਂ ਗੱਡੀ ਮੋਟਰਸਾਈਕਲ ਕਾਰ 'ਤੇ ਜਾਂਦੇ ਹਾਂ, ਇੱਧਰ ਕਿੰਨੇ ਜਾਣਾ? ਸੂਖਮ ਮਨ ਨੇ ਜਾਣਾ, ਸੁਖਮ ਮਨ ਨੇ ਜਾਣਾ। ਇਸ ਕਰਕੇ ਗੁਰਮੁਖ ਪਿਆਰਿਓ, ਇਸ ਖੇਡ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਹ ਹੁਣ ਜਿਹੜਾ ਤਾਂ ਮਨਮੁੱਖ ਹੈ ਜੀ, ਜਿਹੜਾ ਤਾਂ ਮਨਮੁੱਖ ਆ, ਉਹ ਇਹਨੂੰ ਸਾਰੇ ਨੂੰ ਨਹੀਂ ਮੰਨਦਾ, ਇਹਨੂੰ ਸਾਰੇ ਨੂੰ ਨਹੀਂ ਮੰਨਦਾ। ਉਹ ਕਹਿੰਦਾ ਰੱਬ ਨਹੀਂ ਹੈ, ਉਹ ਕਹਿੰਦਾ ਅਣਹਿਤ ਸ਼ਬਦ ਨਹੀਂ ਹੈ, ਇਹ ਤਾਂ ਖੁਸ਼ਕੀ ਨਾਲ ਆਵਾਜ਼ਾਂ ਆ ਰਹੀਆਂ ਨੇ, ਟੱਲੀਆਂ ਵੱਜਦੀਆਂ ਨੇ ਜਾਂ ਕਿਵੇਂ ਹੈ ਨਾ। ਅਤੇ ਮਹਾਰਾਜ ਕਹਿੰਦੇ ਅਣਹਿਤ ਵਾਜੇ, ਅਣਹਿਤ ਵਾਜੇ, ਕਿਤੇ ਤਾਂ ਵੱਜਦੇ ਹੀ ਆ। ਅਣਹਿਤ ਵਾਜੇ ਸਹਿਜ ਸੁਹੇਲਾ, ਸ਼ਬਦ ਆਨੰਦ ਕਰੇ ਸਦਕੇਲਾ, ਸਹਿਜ ਗੁਫਾ ਮੈਂ ਤਾੜੀ ਲਾਈ, ਆਸਨ ਊਚ, ਆਸਨ ਊਚ ਸਵਾਰੇ। ਉੱਚੀ ਜਗ੍ਹਾ ਕਿਹੜੀ ਆ? ਆਹੀ ਆ ਨਾ ਆਪਣੇ ਸਰੀਰ ਦੀ ਉੱਚੀ ਜਗ੍ਹਾ, ਇੱਥੇ ਆਸਨ ਊਚ ਆ, ਜਿੱਥੇ ਮਾਲਕ ਬੈਠਾ, ਜਿੱਥੇ ਆਪਾਂ ਜਾਣਾ, ਜਿੱਥੇ ਆਪਣੇ ਮਨ ਨੇ ਜਾਣਾ। ਹੁਣ ਗੁਰਮੁਖ ਪਿਆਰਿਓ, ਸ਼ਬਦ ਵੱਜਦੇ ਆ, ਸ਼ਬਦ ਅਣਹਦ ਸ਼ਬਦ ਇੱਕ ਆਵਾਜ਼ ਆ, ਇੱਕ ਧੁੰਨ ਆ। ਕਈ ਗੁਰਮੁਖ ਕਹਿੰਦੇ ਨਹੀਂ ਜੀ, ਕਈ ਗੁਰਮੁਖ ਕਹਿੰਦੇ ਨਾਮ ਵੀ ਨਹੀਂ ਹੈ, ਸਿਮਰਨ ਦੀ ਵੀ ਲੋੜ ਨਹੀਂ ਹੈ, ਕੀਰਤਨ ਦੀ ਵੀ ਲੋੜ ਨਹੀਂ ਹੈ, ਅਤੇ ਫਿਰ ਜਿਹੜਾ ਇਹ ਕਹਿ ਰਿਹਾ ਤਾਂ ਉਹਨੂੰ ਫਿਰ ਆਪਾਂ ਕੀ ਕਹਾਂਗੇ? ਵੀ ਉਹ ਕਾਲ ਦੇ ਵੱਸ ਪੈ ਗਿਆ। ਕਹਿੰਦੇ ਵੱਸ ਪੈ ਗਿਆ?
ਕਾਲ ਦੀਆਂ ਗੱਲਾਂ। ਅਤੇ ਜਿਹੜਾ ਗੁਰਮੁਖ ਆ ਉਹ ਇਹਨਾਂ ਨੂੰ ਮੰਨਦਾ, ਉਹ ਇਹਨਾਂ ਨੂੰ ਮੰਨਦਾ, ਉਹ ਮਾਲਕ ਨੂੰ ਵੀ ਮੰਨਦਾ ਵੀ ਰੱਬ ਹੈਗਾ, ਉਹ ਨਾਮ ਨੂੰ, ਸਹਿਜ ਧੁਨ ਨੂੰ, ਸ਼ਬਦ ਨੂੰ ਵੀ ਮੰਨਦਾ ਵੀ ਇਹ ਆਵਾਜ਼ ਹੈਗੀ ਆ, ਵੱਜਦੀ ਹੈ ਕਿਤੇ। ਅੱਛਾ, ਉਹ ਆਤਮਾ ਨੂੰ ਵੀ ਮੰਨਦਾ ਹੈ ਨਹੀਂ, ਉਹ ਪਾਉਣ ਦੁਆਰਾ ਖੇਲ ਨੂੰ ਵੀ ਮੰਨਦਾ, ਉਹ ਇਹ ਵੀ ਮੰਨਦਾ ਵੀ ਪਾਉਣ ਛੱਡ ਕੇ ਇੱਥੇ ਜਾਣਾ, ਪਾਉਣ ਛੱਡ ਕੇ ਇਸ ਜਗ੍ਹਾ 'ਤੇ ਜਾਣਾ, ਉੱਚੀ ਜਗ੍ਹਾ 'ਤੇ ਜਾਣਾ। ਅਤੇ ਇਸ ਨੂੰ ਵੀ ਮੰਨਦਾ ਵੀ ਪੰਜਾਂ ਤੱਤਾਂ ਤੋਂ ਮਨ ਦਾ ਜਨਮ ਕਰਾਇਆ, ਇਹ ਮਨ ਕਰਮਾਂ, ਇਹ ਮਨ ਧਰਮਾਂ, ਇਹ ਮਨ ਪੰਜ ਤੱਤ 'ਤੇ ਜਨਮਾਂ। ਹੁਣ ਇੱਕ ਤਾਂ ਪੰਡਿਤ ਕਹਿੰਦੇ ਨੇ ਜਾਤ ਵਾਲੇ ਨੂੰ, ਜਿਹਦੇ ਬੋਧੀ ਰੱਖੀ ਹੁੰਦੀ, ਤਿਲਕ ਲਾਇਆ ਹੁੰਦਾ ਪੰਡਿਤ। ਇੱਕ ਪੰਡਿਤ ਗੁਰਬਾਣੀ ਵਿੱਚ ਦੱਸਿਆ ਗਿਆ, ਉਹ ਕਿਹਾ ਗਿਆ ਵਿਦਵਾਨ ਨੂੰ। ਕਿਹਨੂੰ ਕਿਹਾ ਗਿਆ? ਵਿਦਵਾਨ ਨੂੰ ਕਿਹਾ ਗਿਆ ਪੰਡਿਤ। ਕਹਿੰਦੇ ਪੰਡਿਤ ਉਹ ਆ ਜਿਹਨੇ ਇਹਨੂੰ ਬੁੱਝਿਆ ਮਨ ਨੂੰ ਵੀ ਇਹਦਾ ਜਨਮ ਕਿੱਥੋਂ ਹੋਇਆ, ਇਹਦਾ ਆ ਸਰੀਰ ਦਾ ਜਨਮ ਕਿੱਥੋਂ ਹੋਇਆ, ਇਹ ਮਾਤਾ ਪਿਤਾ ਦੇ ਸਹਿਯੋਗ ਨਾਲ ਬਣਦਾ ਹੈ। ਕਹਿੰਦੇ ਨਾ ਬਣਦਾ ਜੀ, ਬਣਾਉਂਦਾ ਮਾਲਕ ਹੀ ਆ, ਉਹਦੇ ਹੁਕਮ ਤੋਂ ਬਿਨਾਂ ਕੁਛ ਨਹੀਂ ਹੁੰਦਾ। ਲੇਕਿਨ ਜਦੋਂ ਮਾਤਾ ਪਿਤਾ ਸਹਿਯੋਗ ਕਰਦੇ ਨੇ, ਮਾਂ ਦੇ ਗਰਭ ਦੇ ਵਿੱਚ ਪੰਜ ਤੱਤ ਪ੍ਰਵੇਸ਼ ਹੁੰਦੇ ਨੇ, ਅਤੇ ਕਦੋਂ ਪ੍ਰਵੇਸ਼ ਹੁੰਦੇ ਨੇ, ਜਦੋਂ ਮਾਤਾ ਪਿਤਾ ਦੇ ਸਹਿਯੋਗ ਦੇ ਨਾਲ ਰਕਤ ਤੋਂ ਬਿੰਦ ਬਣਦਾ, ਬਿੰਦ ਤੋਂ ਗਾਂ ਗੰਢ ਵੱਜਦੀ ਹੈ, ਗੰਢ ਵੱਜਣ ਤੋਂ ਬਾਅਦ ਰੀੜ੍ਹ ਦੀ ਹੱਡੀ ਬਣਨੀ ਸ਼ੁਰੂ ਹੁੰਦੀ ਹੈ, ਰੀੜ੍ਹ ਦੀ ਹੱਡੀ ਜਦੋਂ ਬਣਨੀ ਸ਼ੁਰੂ ਹੁੰਦੀ ਹੈ, ਉਹਦੇ ਨਾਲ ਤਿੰਨ ਨਾੜੀਆਂ ਬਣਦੀਆਂ ਨੇ ਖੱਬੇ ਸੱਜੇ ਸੈਂਟਰ 'ਚ, ਉਹ ਇੱਥੇ ਇਕੱਠੀਆਂ ਹੁੰਦੀਆਂ ਨੇ, ਉਸ ਤੋਂ ਗਾਂ ਹੋਰ ਬਰੀਕ ਬਰੀਕ ਨਾੜਾਂ ਦਾ ਜਾਲ ਵਿਛਦਾ ਜਾਂਦਾ, ਉਹਦੇ ਉੱਤੇ ਫਿਰ ਆ ਚੰਮ ਚੜ੍ਹਾਇਆ ਜਾਂਦਾ। ਕੀ ਚੜ੍ਹਾਇਆ ਜਾਂਦਾ? ਆ ਚੰਮ ਦਾ ਕੱਪੜਾ ਉੱਤੇ ਪਾਇਆ ਜਾਂਦਾ, ਇਹਨੂੰ ਸਰਗੁਣ ਆਕਾਰ ਕਹਿੰਦੇ ਨੇ, ਇਹਨੂੰ ਦ੍ਰਿਸ਼ਮਾਨ ਆਕਾਰ ਕਹਿੰਦੇ ਨੇ। ਇਹ ਦੇਖਣ ਵਾਲਾ ਤਾਂ ਸਾਨੂੰ ਦਿਸਦਾ, ਇਹ ਦੇਖਣ ਵਾਲਾ ਸਾਨੂੰ ਦਿਸਦਾ। ਅਤੇ ਜਿਹੜੀ ਮਾਲਕ ਦੀ ਫੈਮਿਲੀ ਆ, ਜਿਹੜੀ ਮਾਲਕ ਨੇ ਆਪਣੀ ਇੱਕ ਫੈਮਿਲੀ ਤਿਆਰ ਕੀਤੀ ਹੈ, ਉਹੀ ਫੈਮਿਲੀ ਮੇਰੇ 'ਚ ਆ, ਉਹੀ ਫੈਮਿਲੀ ਤੁਹਾਡੇ 'ਚ ਆ, ਪਰਿਵਾਰ ਉਹੀ ਹੈ। ਲੇਕਿਨ ਮਾਲਕ ਨੇ ਅਲੱਗ ਅਲੱਗ ਸਾਰਿਆਂ ਨੂੰ ਇਹ ਨਕਸ਼ੇ ਦਿੱਤੇ ਨੇ। ਕੀ ਦਿੱਤੇ ਜੀ? ਆਹ ਜਿਹੜੇ ਸਰੀਰ ਨੇ, ਇਹ ਛੋਟੇ ਛੋਟੇ ਨਕਸ਼ੇ ਨੇ, ਅਤੇ ਨਕਸ਼ੇ ਕਾਹਦੇ ਨੇ? ਇਹ ਸਾਰੇ ਦੇ ਸਾਰੇ ਨਕਸ਼ੇ ਬ੍ਰਹਿਮੰਡ ਦੇ ਨੇ। ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਤੁਸੀਂ ਇਹਦੀ ਖੋਜ ਕਰਨੀ ਆ ਵੀ ਇਹ ਬ੍ਰਹਿਮੰਡ ਦੇ ਨਕਸ਼ੇ ਦੇ ਵਿੱਚ ਕੀ ਆ, ਅਤੇ ਬ੍ਰਹਿਮੰਡ ਦਾ ਨਕਸ਼ਾ ਜਿਹੜਾ ਸਾਡਾ ਸਰੀਰ ਆ, ਇਹ ਕਿਹਦੇ ਵਿੱਚ ਆ, ਇਹ ਕਿਹਦੇ ਵਿੱਚ ਆ? ਵੈਸੇ ਤਾਂ ਮਨ ਦੇ ਵਿੱਚ ਆ ਮਾਲਕ। ਕਿਹਦੇ ਵਿੱਚ ਆ ਜੀ? ਜਿਹੜਾ ਮਨ ਦਾ ਆਕਾਰ ਆ ਨਾ, ਮਨ ਦੇ ਵਿੱਚ ਮਾਲਕ ਆ, ਅਤੇ ਮਾਲਕ ਦੇ ਵਿੱਚ ਮਨ। ਅਤੇ ਆਹ ਜਿਹੜਾ ਦ੍ਰਿਸ਼ਮਾਨ ਆ, ਜੋ ਵੀ ਦ੍ਰਿਸ਼ਮਾਨ ਆ, ਇਹ ਵੀ ਮਾਲਕ ਦੇ ਵਿੱਚ ਹੀ ਆ। ਕੀ ਬਣ ਗਏ ਜੀ? ਅਲੱਗ ਅਲੱਗ ਪੋਰਸ਼ਨ ਬਣ ਗਏ। ਕੀ ਬਣ ਗਏ? ਐਸੇ ਖਾਲੀ ਖਲਾਅ ਨੂੰ ਸੱਚਖੰਡ ਕਹਿੰਦੇ ਆ। ਇਹ ਖਾਲੀ ਖਲਾਅ ਧਰਤੀ ਦੇ ਵਿੱਚ ਵੀ ਆ। ਕਿਵੇਂ? ਤੁਸੀਂ ਧਰਤੀ ਦੇ ਵਿੱਚੋਂ 20 ਫੁੱਟ 50 ਫੁੱਟ ਟੋਆ ਪੱਟ ਦਿਓ, ਮਿੱਟੀ ਕੱਢ ਕੇ ਬਾਹਰ ਕੱਢ ਦਿਓ, ਉੱਥੇ ਕੀ ਆਏਗਾ? ਉੱਥੇ ਖਾਲੀ ਖਲਾਅ ਹੀ ਆ ਜਾਏਗਾ ਨਾ। ਅਤੇ ਪਾਣੀ ਤੁਹਾਨੂੰ ਦਿਖਾਈ ਦੇ ਰਿਹਾ, ਬੜਾ ਜ਼ਿਆਦਾ ਪਾਣੀ ਭਰਿਆ ਹੋਇਆ, ਉਹਨੂੰ ਕਿਸੇ ਤਰੀਕੇ ਸਾਈਡ ਤੋਂ ਕੱਢ ਦਿਓ, ਅਤੇ ਜਦੋਂ ਪਾਣੀ ਬਾਹਰ ਨਿਕਲ ਜਾਏਗਾ ਤਾਂ ਉੱਥੇ ਕੀ ਰਹਿ ਜਾਏਗਾ? ਖਾਲੀ ਖਲਾਅ ਰਹਿ ਜਾਏਗਾ ਨਾ। ਇਹ ਖਾਲੀ ਖਲਾਅ ਦੇ ਵਿੱਚ ਮਾਲਕ ਨੇ 84 ਲੱਖ ਜੂਨ ਬਣਾਈ ਆ, ਅਲੱਗ ਅਲੱਗ ਜਿਹੜੇ ਨੇ ਆਪਣਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਕਿਤੋਂ ਦਾ ਵਸਣ ਵਾਲਾ, ਕੋਈ ਕਿਸੇ ਖੰਡ ਦਾ ਵਸਣ ਵਾਲਾ, ਕੋਈ ਕਿਤੋਂ ਦਾ, ਇਹ ਅਲੱਗ ਅਲੱਗ ਪੋਰਸ਼ਨ ਨੇ। ਕੀ ਨੇ ਜੀ? ਪੋਰਸ਼ਨ ਨੇ। ਜਿਵੇਂ ਹੁਣ ਆ ਸਾਡਾ ਦ੍ਰਿਸ਼ਮਾਨ ਸਰੀਰ ਆ, ਆ ਚੰਮ ਦਾ ਸਰੀਰ ਆ, ਇਹਦਾ ਸੰਬੰਧ ਕਿਹਦੇ ਨਾਲ ਆ ਜੀ? ਧਰਤੀ ਨਾਲ। ਕਿਹਦੇ ਨਾਲ ਆ ਜੀ? ਧਰਤੀ ਦੇ ਨਾਲ ਸਪਰਸ਼ ਹੁੰਦੇ ਆਪਾਂ, ਅਤੇ ਚੱਲਦਾ ਇਹ ਪਾਉਣ ਨਾਲ ਆ। ਕਹਿੰਦੇ ਨਾ ਜੀ, ਚੱਲਦਾ ਪਾਉਣ ਨਾਲ ਆ। ਜਿਹੜੀ ਜੋ ਇਹਦੀਆਂ ਸੁੱਖ ਸਹੂਲਤਾਂ ਨੇ ਉਹ ਕਿੱਥੋਂ ਮਿਲਦੀਆਂ ਨੇ? ਧਰਤੀ 'ਚੋਂ। ਧਰਤੀ ਦੇ ਵਿੱਚੋਂ ਇੱਟ ਬਣਦੀ ਆ ਘਰ ਬਣਾਉਣਿਆਂ ਦੇ ਲਈ, ਧਰਤੀ ਦੇ ਵਿੱਚੋਂ ਲੱਕੜ ਪੈਦਾ ਹੁੰਦੀ ਆ ਜਿਹਦੇ 'ਚ ਬੈੱਡ ਬਣਾਉਂਦੇ ਆ ਅਤੇ ਦਰਵਾਜ਼ੇ ਖਿੜਕੀਆਂ ਲਾਉਂਦੇ ਆ, ਹੈ ਨਹੀਂ, ਪੈਣ ਵਾਸਤੇ ਬੈੱਡ ਬਣਾਉਂਦੇ ਆ। ਧਰਤੀ ਦੇ ਵਿੱਚੋਂ ਅਨਾਜ ਪੈਦਾ ਹੁੰਦਾ, ਸਬਜ਼ੀਆਂ ਪੈਦਾ ਹੁੰਦੀਆਂ ਨੇ, ਕਣਕ ਮੱਕੀ ਜੋ ਚਾਵਲ ਜੋ ਵੀ ਆਪਾਂ ਖਾਂਦੇ ਪੀਂਦੇ ਹਾਂ ਸਾਰਾ ਕਿਹਦੇ ਤੋਂ ਪੈਦਾ ਹੁੰਦਾ? ਧਰਤੀ 'ਚੋਂ ਪੈਦਾ ਹੁੰਦਾ। ਅਤੇ ਜਿਹੜਾ ਇਹਨੂੰ ਕੱਪੜਾ ਹੈ ਉਹ ਵੀ ਕੋਟਨ ਕਪਾਹ ਤੋਂ ਨਰਮੇ ਤੋਂ ਤਿਆਰ ਹੁੰਦੀ ਆ, ਹਾਂਜੀ, ਜਾਂ ਗਾਂ ਜਾਨਵਰਾਂ ਦੇ ਉਹ ਵਾਲ ਲਾਏ ਜਾਂਦੇ ਨੇ, ਉੱਥੋਂ ਗਰਮ ਕੱਪੜਾ ਤਿਆਰ ਕੀਤਾ ਜਾਂਦਾ। ਮਤਲਬ ਕਹਿੰਦਾ ਵੀ ਉਹਨਾਂ ਦੀ ਵੀ ਖੁਰਾਕ ਧਰਤੀ 'ਚੋਂ ਪੈਦਾ ਹੁੰਦੀ ਹੈ। ਅਤੇ ਆਪਣੇ ਸਾਰੇ ਦਾ ਸਾਰਾ ਇਹ ਸਰੀਰ ਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਕਿੱਥੋਂ ਪੈਦਾ ਹੁੰਦੀਆਂ ਨੇ? ਧਰਤੀ ਖੰਡ 'ਚੋਂ ਪੈਦਾ ਹੁੰਦੀਆਂ। ਹੁਣ ਇਹ ਤਾਂ ਹੈ ਦ੍ਰਿਸ਼ਮਾਨ,
ਜਿਹੜਾ ਸਾਡਾ ਮਨ ਆ, ਮਨ ਇੱਥੋਂ ਦੇ ਰਹਿਣ ਵਾਲਾ ਨਹੀਂ। ਮਨ ਦੀਆਂ ਸੁੱਖ ਸਹੂਲਤਾਂ ਉੱਥੋਂ ਮਿਲਣਗੀਆਂ ਜਿੱਥੋਂ ਦਾ ਮਨ ਰਹਿਣ ਵਾਲਾ। ਅਤੇ ਮਨ ਕਿੱਥੋਂ ਦਾ ਰਹਿਣ ਵਾਲਾ? ਦਸਵੇਂ ਦੁਆਰ ਦਾ, ਥਿਰ ਘਰ ਦਾ, ਨਿੱਜ ਮਹਿਲ ਦਾ ਰਹਿਣ ਵਾਲਾ। ਜੇ ਮਨ ਬੱਚਾ ਦਸਵੇਂ ਦੁਆਰ 'ਚ ਜਾਊਗਾ, ਉਹਨੂੰ ਗੁਰਦੁਆਰਾ ਵੀ ਕਿਹਾ ਗਿਆ, ਉਸ ਗੁਰਦੁਆਰੇ 'ਚ ਜਾਊਗਾ, ਇੱਥੇ ਆ ਸਾਹਮਣੇ, ਉਹ ਮਹਿਲ ਵਿੱਚ ਜਾਊਗਾ, ਇੱਥੇ ਆ, ਅਤੇ ਉਹ ਉੱਥੇ ਉਹਦੀਆਂ ਸੁੱਖ ਸਹੂਲਤਾਂ ਰੱਖੀਆਂ ਨੇ, ਉਹ ਸੁੱਖ ਸਹੂਲਤਾਂ ਮਾਣੇਗਾ। ਕਿਉਂਕਿ ਮਨ ਇਸ ਧਰਤੀ 'ਤੇ ਰਹਿਣ ਵਾਲਾ ਨਹੀਂ ਹੈ। ਇਹ ਚੰਮ ਦਾ ਸਰੀਰ ਜਦੋਂ ਮਨ ਛੱਡਦਾ, ਇਹ ਚੰਮ ਦਾ ਸਰੀਰ ਵੀ ਧਰਤੀ 'ਤੇ ਪਿਆ ਹੁੰਦਾ ਨਾ, ਡੈੱਡ ਬੋਡੀ ਦੇ ਰੂਪ ਦੇ ਵਿੱਚ, ਲਾਸ਼ ਦੇ ਰੂਪ ਦੇ। ਹੁਣ ਇਹਦਾ ਦੋ ਗੱਲਾਂ ਕੀਤੀਆਂ ਆਪਾਂ, ਜਿਹੜੇ ਹੋਰ ਸੂਖਮ ਨੇ, ਜਿਹੜੇ ਹੋਰ ਸੂਖਮ ਨੇ, ਜਿਵੇਂ ਆਪਾਂ ਸੂਖਮ ਦੇ ਵਿੱਚ ਭੂਤ ਪ੍ਰੇਤ ਵੀ ਆ ਜਾਂਦੇ ਨੇ। ਕੀ ਆ ਜਾਂਦੇ? ਭੂਤ ਪ੍ਰੇਤ ਵੀ ਆ ਜਾਂਦੇ। ਉਹਨਾਂ ਦਾ ਵਾਸਾ ਕਿੱਥੇ ਆ? ਉਹਨਾਂ ਦਾ ਧਰਤੀ ਤੋਂ ਥੋੜ੍ਹਾ ਜਿਹਾ ਉੱਪਰ ਆ। ਕੀ ਆ ਜੀ? ਧਰਤੀ ਤੋਂ ਥੋੜ੍ਹਾ ਜਿਹਾ ਉੱਪਰ। ਕਹਿੰਦੇ ਵਿੱਚ ਆ ਖਾਲੀ ਖਲਾਅ 'ਚ, ਕਹਿੰਦੇ ਵੀ ਜੀ ਉਹਨਾਂ ਦਾ ਇੱਕ ਅਲੱਗ ਦੁਨੀਆ ਬਣਾ ਦਿੱਤੀ, ਉਹਨਾਂ ਦੀ ਇੱਕ ਅਲੱਗ ਦੁਨੀਆ ਵਸਾ ਦਿੱਤੀ ਮਾਲਕ ਨੇ। ਉਸ ਤੋਂ ਅੱਗੇ ਚਲੇ ਜਾਈਏ ਥੋੜ੍ਹਾ ਜਿਹਾ, ਉਦੋਂ ਉੱਪਰ ਹੈਗੇ ਨੇ ਗੁਰਮੁਖ। ਕੌਣ ਨੇ ਜੀ? ਗੁਰਮੁਖ ਨੇ। ਇਹਨਾਂ ਦਾ ਇਹ ਪਛਾਣ ਵੀ ਹੈ ਪਹਿਰਾਵੇ ਦੀ। ਜੇ ਬਲੈਕ ਰੰਗ ਦੇ ਵਿੱਚ ਤੁਹਾਨੂੰ ਪਰਛਾਵਾਂ ਨਜ਼ਰ ਆ ਰਿਹਾ ਕੋਈ ਸੁਖਮ ਦਾ, ਅਤੇ ਉਹ ਸਮਝ ਲੈਣਾ ਵੀ ਇਸ ਕੈਟਾਗਰੀ ਦੇ ਵਿੱਚੋਂ ਆ। ਉਸ ਤੋਂ ਅੱਗੇ ਜੇ ਵਾਈਟ ਵਾਈਟ ਦੇ ਵਿੱਚ ਨਜ਼ਰ ਆ ਰਿਹਾ, ਸਮਝ ਲੈਣਾ ਗੁਰਮੁਖ ਆ। ਉਸ ਤੋਂ ਅੱਗੇ ਜੇ ਨੀਲੇ ਦੇ ਵਿੱਚ ਨਜ਼ਰ ਆ ਰਿਹਾ, ਸਮਝ ਲੈਣਾ ਵੀ ਇਹ ਮਾਲਕ ਦੀਆਂ ਫੌਜਾਂ ਨੇ। ਇਹ ਕੀ ਨੇ ਜੀ? ਤਿਆਰ ਬਰ ਤਿਆਰ ਫੌਜਾਂ, ਯੁੱਧ ਹੋ ਰਿਹਾ, ਯੁੱਧ ਦੇ ਵਿੱਚ ਤਿਆਰ ਬਰ ਤਿਆਰ ਫੌਜਾਂ ਨੇ। ਅਤੇ ਜਿਹੜੇ ਕੇਸਰੀ ਬਾਣੇ ਦੇ ਵਿੱਚ ਕੇਸਰੀ ਝਲਕ ਪੈਂਦੀ ਹੈ, ਲੱਗਦਾ ਵੀ ਇਹਨੂੰ ਕਿੰਨੇ ਬੈਠੇ ਨੇ, ਹੈ ਨਾ? ਜਦੋਂ ਤੁਸੀਂ ਬੈਠੋਗੇ ਨਾ ਤਾਂ ਪਤਾ ਲੱਗੇਗਾ ਤੁਹਾਨੂੰ। ਖੋਜੀ ਬਣਨਾ ਨਾ ਤੁਸੀਂ, ਪ੍ਰੈਕਟਿਸ ਪ੍ਰੈਕਟੀਕਲ ਕਰਦੇ ਰਹਿਣਾ। ਅਤੇ ਉਹ ਨੇ ਜਿਹੜੇ ਸੁਨਹਿਰੀ ਦੇ ਵਿੱਚ ਦਿਖਾਈ ਦਿੰਦੇ ਨੇ, ਜਿਹੜੇ ਖੇਲ ਜਿੱਤ ਚੁੱਕੇ ਨੇ, ਜਿਨ੍ਹਾਂ ਨੇ ਮਨ ਨੂੰ ਦੇਖਿਆ ਹੋਇਆ ਅਤੇ ਮਾਲਕ ਨੂੰ ਦੇਖਿਆ ਹੋਇਆ, ਮਾਲਕ ਨੂੰ ਦੇਖਿਆ ਹੋਇਆ, ਖੇਡ ਜਿੱਤ ਚੁੱਕੇ ਨੇ। ਕਿਉਂਕਿ ਜਿਨ੍ਹਾਂ ਨੇ ਮਾਲਕ ਨੂੰ ਸੁਣ ਲਿਆ, ਜਿਨ੍ਹਾਂ ਨੇ ਮਾਲਕ ਨੂੰ ਦੇਖ ਲਿਆ, ਉਹ ਗਰਭ 'ਚ ਨਹੀਂ ਆਉਣਗੇ। ਜੇ ਗਰਭ 'ਚ ਨਹੀਂ ਆਉਣਗੇ, ਖੇਲ ਜਿੱਤ ਗਏ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸਨ ਭਰਿਓ, ਫਿਰ ਗਰਭ ਦੇ ਵਿੱਚ ਨਹੀਂ ਆਵਾਂਗੇ। ਹੁਣ ਇਸੇ ਤਰ੍ਹਾਂ ਹੋਰ ਖੰਡ ਨੇ, ਚੰਦਰਮਾ ਹੈ, ਉੱਥੇ ਵੀ ਦੁਨੀਆ ਹੈ, ਉੱਥੇ ਹੋਰ ਕੈਟਾਗਰੀ, ਅੱਡੋ ਅੱਡੀ ਖੰਡ ਨੇ। ਕੀ ਹੈ ਜੀ? ਅੱਡੋ ਅੱਡੀ ਖੰਡ ਨੇ, ਪਤਾ ਨਹੀਂ ਕਿੰਨੇ ਕੁ ਨੇ, ਪਰੇ ਤੋਂ ਪਰੇ ਨੇ। ਸੱਚਖੰਡ ਵਸੇ ਨਿਰੰਕਾਰ, ਇਹ ਹੈ ਸੱਚਖੰਡ। ਘਰ ਘਰ ਵੇਖੇ, ਇਹਦੇ ਵਿੱਚ ਜੋ ਉਹਨੇ ਵਸਾਇਆ ਹੋਇਆ ਸਾਰਿਆਂ ਨੂੰ ਆਪਣੀ ਨਜ਼ਰ 'ਚ ਰੱਖਦਾ, ਸਭ ਨਦਰੀ ਅੰਦਰ ਰੱਖਦਾ। ਜੇਤੀ ਸਿਸ ਸਭ ਕੀਤੀ, ਜਿੰਨੀ ਵੀ ਸ੍ਰਿਸ਼ਟੀ ਰਚੀ ਮਾਲਕ ਨੇ, ਸਾਰਿਆਂ ਨੂੰ ਆਪਣੀ ਨਜ਼ਰ 'ਚ ਰੱਖਦਾ। ਮੈਂ ਇੱਕ ਦਿਨ ਸੋਚ ਰਿਹਾ ਸੀ, ਮੈਂ ਕਈ ਜਗ੍ਹਾ ਇਹੋ ਜਿਹੀਆਂ ਹੁੰਦੀਆਂ ਜਿਹਨਾਂ ਵੱਲ ਆਪਾਂ ਦੇਖਦੇ ਨਹੀਂ, ਜਿਹਨਾਂ ਵੱਲ ਦੇਖਦੇ ਨਹੀਂ। ਕਿਵੇਂ ਤੁਸੀਂ ਭੀੜੇ ਤੋਂ ਭੀੜੇ ਸ਼ਹਿਰ ਵਿੱਚ ਚਲੇ ਜਾਓ, ਉੱਥੇ ਕਿੰਨਾ ਇੱਕ ਖੰਡਰ ਜੀ ਬਣੀ ਬਿਲਡਿੰਗ ਆ, ਹੈ ਨਾ? ਹਰ ਇੱਕ ਬੰਦਾ ਉੱਥੇ ਆਉਂਦਾ ਜਾਂਦਾ, ਅਤੇ ਉਹ ਦੇਖਣ ਨੂੰ ਜੀ ਨਹੀਂ ਕਰਦਾ, ਦੇਖਣ ਨੂੰ ਆਪਣਾ ਜੀ ਨਹੀਂ ਕਰਦਾ, ਪਰ ਮਾਲਕ ਉੱਥੇ ਵੀ ਹੈ। ਕਿਉਂਕਿ ਮਾਲਕ ਤੋਂ ਬਿਨਾਂ ਤਾਂ ਕੋਈ ਜਗ੍ਹਾ ਨਹੀਂ, ਪਰ ਮਾਲਕ ਨਿਰਲੇਪ ਆ। ਕੀ ਹੈ ਜੀ? ਉਹਦੇ 'ਤੇ ਅਸਰ ਨਹੀਂ ਹੈ ਇਹਨਾਂ ਚੀਜ਼ਾਂ ਦਾ, ਠੀਕ ਨਹੀਂ ਜੀ? ਇਸ ਕਰਕੇ ਮਾਲਕ ਹਰ ਜਗ੍ਹਾ 'ਤੇ ਆ। ਜਿਹੜੀ ਜਗ੍ਹਾ ਨੂੰ ਦੇਖ ਕੇ ਅਸੀਂ ਆਪਦੇ ਮਨ ਵਿੱਚ ਉਹ ਸੂੰਕ ਜੀ ਮੰਨਦੇ ਹਾਂ ਨਾ, ਮਾਲਕ ਉੱਥੇ ਵੀ ਹੈ। ਇਸ ਕਰਕੇ ਆਪਾਂ ਉਹ ਅੱਖ ਬਣਾ ਕੇ ਦੇਖੀਏ, ਜਿਹੜੀ ਮਾਲਕ ਨੂੰ ਦੇਖਣ ਵਾਲੀ ਅੱਖ ਬਣਾਉਂਦੇ ਆਪਾਂ, ਜਦੋਂ ਆਪਾਂ ਦੇਖਦੇ ਹਾਂ ਤਾਂ ਉਹਦੇ ਨਾਲ ਉਹ ਮਾਲਕ ਉੱਥੇ ਵੀ ਨਜ਼ਰ ਆਉਂਦਾ, ਜਿੱਥੇ ਆਪਾਂ ਸੂਕ ਮੰਨਦੇ ਹਾਂ। ਕੀ ਮੰਨਦੇ ਹਾਂ? ਦੇਖਣਾ ਨਹੀਂ ਚਾਹੁੰਦੇ, ਉੱਥੇ ਵੀ ਸਾਡਾ ਪਿਤਾ ਹੈ। ਅਤੇ ਤਾਂ ਹੀ ਤਾਂ ਕਹਿੰਦੇ ਨਾ ਵੀ ਉਹ ਜਰੇ ਜਰੇ ਵਿੱਚ ਆ, ਉਹ ਕਣ ਕਣ ਵਿੱਚ ਆ। ਅਤੇ ਜਿੱਦਣ ਸਾਡੀ ਅਵਸਥਾ ਬਣ ਗਈ, ਜਿੱਦਣ ਸਾਡਾ ਮਨ ਮਾਲਕ ਨਾਲ ਮਿਲਾਪ ਕਰ ਲਏਗਾ, ਅਤੇ ਉੱਦਣ ਸਾਨੂੰ ਵੀ ਸੂਕ ਨਹੀਂ ਆਏਗੀ, ਉੱਦਣ ਸਾਨੂੰ ਵੀ ਨਹੀਂ ਆਏਗਾ। ਕਿਉਂਕਿ ਅਸੀਂ ਵੀ ਫਿਰ ਮਾਲਕ ਵਰਗੇ ਹੋਣਾ ਨਾ। ਕਿਹਦੇ ਵਰਗੇ ਹੋਣਾ ਜੀ? ਮਾਲਕ ਵਰਗੇ ਹੋਣਾ। ਹਰ ਜਨ ਹਰ ਹਰ ਹੋਇਆ, ਨਾਨਕ ਹਰ ਇੱਕੇ, ਹਰ ਹਰ ਜਨ ਦੋਏ ਇੱਕ ਹੈ, ਬਿਬ ਵਿਚਾਰ ਕਿਸ ਨਾ ਹੈ, ਜਲ ਤਿਉ ਪਈ ਤਰੰਗ ਜਿਉਂ ਜਲ ਹੀ ਵਿਖੇ, ਹਰ ਜਨ ਹਰ ਹਰ ਹੋਇਆ। ਹੁਣ ਹਰੀ ਦਾ ਜਨ ਮੀਨਸ ਮਨ, ਉਹਨੇ ਸਰੀਰ ਵਿੱਚ ਰਹਿੰਦਿਆਂ ਰਹਿੰਦਿਆਂ ਤੁਸੀਂ ਇਹਦੇ ਵਰਗੇ ਹੋ ਜਾਓ। ਇਹਨੂੰ ਹਰ ਵੀ ਕਹਿੰਦੇ ਨੇ, ਇਹਨੂੰ ਹਰੀ ਵੀ ਕਹਿੰਦੇ ਨੇ, ਇਹਨੂੰ ਰਾਮ ਵੀ ਕਹਿੰਦੇ ਨੇ, ਇਹਨੂੰ ਵਾਹਿਗੁਰੂ ਵੀ ਕਹਿੰਦੇ ਨੇ, ਇਹਨੂੰ ਸੱਚ ਵੀ ਕਹਿੰਦੇ ਨੇ, ਇਹਨੂੰ ਪ੍ਰਭੂ ਵੀ ਕਹਿੰਦੇ ਨੇ, ਭਗਵਾਨ ਵੀ ਕਹਿੰਦੇ ਨੇ, ਅੱਲਾ ਵੀ ਕਹਿੰਦੇ ਨੇ, ਖੁਦਾ ਵੀ ਕਹਿੰਦੇ ਨੇ।
स्वामी भी कहते हैं, बीठल भी कहते हैं, पिता भी कहते हैं, माता भी कहते हैं, दोस्त भी कहते हैं, भरा भी कहते हैं, पति भी कहते हैं। इन्हें वर्गे हो जाओ, इन्हें वर्गे ता होंगे जिन्हों देखोगे, इन्हों देखोगे, देख लिया, देख के फिर इन्हें वेच समा जाओ, फिर इन्हें वेच समा जाओ, देख देख के समा जाओ। इन्हें वेच तो आधा मन समा देगा, कौन समाएगा जी? तुहाडा मन समाएगा, तो मालक तुहाडे मन विच समाएगा। तो बड़ा सौखा करके दस्या होया भी जो तो मालक तुहाडे मन विच वस गया ना, तो जो तो फिर तुसी तुरोंगे ना, अदृश्यमान चाल भी तुरोंगे। ये पहलां वाली चाल नहीं होएगी तुहाडी, यह पहलां वाली चाल नहीं होगी, चाल बदल जाएगी। तुहानू ऐ लगेगा जिवें मैं धरती दे उत्ते जा रहा है ना। ये हुंदा जी प्रैक्टिकल करके देखांगे तां, क्योंकि साढ़े तो प्रैक्टिकल किए हुए ने, तो असी तां ही तुहानू दावे नाल कहने तुसीं भी करके देखो, करके वेखो, तुहानू ऐ लगेगा मैं धरती दे नहीं चल रहा, मैं उपर उपर चलदा। इस तरह मालक दे नाल प्यार आपां वधावांगे, फिर मालक आप दे विच सानू संभालेगा। तो मैं तो इत्थों तक भी कहना हुंदा वी उहदे तों तां कोई परदा नहीं, वह मालक साढ़े बड़े परदे ढकदा है सारिआं दे, सारिआं दे। संसार तो तुसी मैं एक दूजे तो लुको सकते हैं, पर उन्हें तो विच चलता सारा कुछ, उन्हें तो की लुको सकते हैं, लुको सकते जी उन्हें कोल कुछ नहीं लुकदा उन्हें तो। ते बस इन्ना है भी उन्हें हुक्म च चलना है, की करना जी? तो उन्हें हुक्म की है? नाम। उन्हें हुक्म की है? नाम नू सुन के कार्ज करो, करो जिहड़ा मर्जी कार्ज, पर नाम नू सुन के इजाजत लैके। तो वो मना नहीं करता, वो मना नहीं करता। मैं एक उदाहरण देना ना, भी जिवें अपने बच्चे ने, जां आपां जदों किते जांदे सी जां कोई काम करदे, आपां जाण लगे माँ प्यो नूं पुछ के जांदे सी ना वी पिता जी मैं आ कर लवां जाया वां, तो वो मना थोड़ा करदे, कहिंदे पुत ध्यान नाल जायो। इस तरह है ना, इस तरह साडा जो पिता है अकाल पुरख, वह भी जदों आपां उहदा हुक्म लैंदे आ ना, उन धुन सुन के इजाजत लैंदे आ, वो मना नहीं करता। तो वह तो कहता भी बच्चे खुश रहने चाहिए ने, खुश रहो पुत, किवें रहो जी? खुश रहो। तो जो गुरमुखों की अवस्था बनती है ना, तुम देखिया होना भी थोड़े भी प्रैक्टिकल करके देखिए, तो पहले नालों तुम ज़्यादा खुश रहन लग जाओगे। पहले नालों जे मालक दे नाल प्यार बनोगे, पहले नालों तुम ज़्यादा आपके परिवार को, आपके बच्चों भी, तो दोस्तों मित्रों भी पहले नालों ज़्यादा मखौल कराया करोंगे, खुश रहा करोंगे, तो खुश रखिया करोंगे। ये अवस्था बन जाती है जेडे मालक, मालक ये नहीं कहता भी तुसी जे मैनू मिल गए तो तुसी त्योड़ी पा के बैठे रहो, तुहानू आसे पासे वाले नू त्योड़ी वाला बंदा चंगा लगता जी, जिन्हें दृश्यमान इत्थे त्रैकुटी बना ली गुस्से वाली है ना, तो वह नहीं चंगा। जिहड़ा बंदा खुश खुश रहिंदा उहनू हर एक का जी करता भी मैं उहनू मिला, भी बड़े वधिया सुभाअ, खुश रहिंदे ने। इस तरह फिर वह गुरमुखों की जो अंदरों अवस्था बनती है ना, वो बाहरों होर खुश रहन लग जाते, अंदरों भी खुश होंगे ने, मालक की गल सुन के कल ही हसी जाते। मालक उन्होंने अगे जो दिसदा तो वो मखौल करता, कोई ना कोई इस तरह का सतगुरु भी मखौल करता है ना, तो वह कल हसी जाते क्योंकि उन्होंने वो दिसदा होंगे उन्होंने वह। तो आप कहने, आप कहने पता नहीं, कहने भी की गल जी कल हसी जाने है ना, होंगे ना कई बार, तो वह मालक के नाल उन्हों का हासा ठेडा चलता हों। मालक खुश रखना चाहता है, कि रखना चाहता है? खुश रखता। तुसी उनकी शरण में जाओगे वह तुहानू बड़ा खुश रखेगा, पर जायो एक दी शरण में, जायो एक दी शरण में। जे दूसरे दी शरण में जाओगे, दूसरा चाहे किसी शरीर नू पूज लो, चाहे किसी मड़ी नू पूज लो, चाहे कितने भी दो इट्टां ला के पूजना शुरू कर दे, मालक की पूजा नहीं, वो पूजा काल की है। किंदी पूजा जी? काल की पूजा। तुसी काल की पूजा नहीं करनी, काल करा रहा आपकी पूजा, तुहाड़ियां लोड़ां भी पूरियां करेगा, जो तुसी कहोगे तुहानू देगा, पर प्रभु मिलाप नहीं होएगा। जे प्रभु मिलाप चाहते हो, फिर भावें जिन्ने मर्जी असी आर्थिक पक्ष तो टैट हो जाइए, शरीरक पक्षों कोई उन्नी की हो जाए, भावें घर कलेश पै जाए थोड़े समय लिए, वह परवाह नहीं करता गुरमुख। वह कहता कोई नहीं, हो जाएगा ठीक, पर वह सिमरन करता रहता, संगत करता रहता।
ਤੇ ਜਿਹੜਾ ਮਨਮੁੱਖ ਉਹ ਲਾਲਚ ਵਿੱਚ ਆ ਕੇ ਸਿਮਰਨ ਛੱਡ ਜਾਂਦਾ, ਸੰਗਤ ਛੱਡ ਜਾਂਦਾ, ਮਾਲਕ ਨੂੰ ਛੱਡ ਜਾਂਦਾ, ਮਾਲਕ ਤੋਂ ਵੀ ਪਿੱਛੇ ਹਟ ਜਾਂਦਾ। ਇੰਨਾ ਪ੍ਰਭਾਵ ਇਹ ਕਾਲ ਜਿਹੜਾ ਹੈ, ਇਸੇ ਨੂੰ ਮਾਇਆ ਕਹਿੰਦੇ ਨੇ, ਇਹ ਇੰਨਾ ਪ੍ਰਭਾਵ ਪਾ ਦਿੰਦੀ ਹੈ ਵੀ ਬੰਦੇ ਨੂੰ ਸ਼ੁੱਧ ਬੁੱਧ ਭੁਲਾ ਦਿੰਦੀ ਹੈ, ਕਹਿੰਦੀ ਮਾਲਕ ਦੀ। ਅਤੇ ਅਸੀਂ ਮਾਲਕ ਦੀ ਨੂੰ ਨਹੀਂ ਭੁੱਲਣਾ, ਸ਼ੁੱਧ ਬੁੱਧ ਨਹੀਂ ਭੁਲਾਉਣੀ, ਅਸੀਂ ਹਮੇਸ਼ਾ ਹੀ ਬੜੇ ਠਰੰਮੇ ਦੇ ਨਾਲ, ਬੜੇ ਠਰੰਮੇ ਦੇ ਨਾਲ, ਠਹਿਰਾਓ ਦੇ ਨਾਲ, ਕਾਹਲੇ ਨਹੀਂ ਪੈਣਾ, ਬੜੇ ਹੀ ਪਿਆਰ ਦੇ ਨਾਲ ਕਾਲ ਦੇ ਹਰ ਪੁਆਇੰਟ ਦਾ ਮੁਕਾਬਲਾ ਕਰਨਾ। ਪਰ ਕਿਵੇਂ ਕਰਨਾ? ਠਰੰਮੇ ਦੇ ਨਾਲ। ਠਰੰਮਾ ਸਮਝੋ ਨਾ ਕਿਹਨੂੰ ਕਹਿੰਦੇ, ਕਾਲੇ ਨਹੀਂ ਪੈਣਾ। ਜੇ ਕੋਈ ਉਨੀ ਕੀ ਕਾਲ ਵੱਲੋਂ ਕੋਈ ਸਾਡੇ 'ਤੇ ਆ ਗਈ ਤਾਂ ਉਹਨੂੰ ਜਰ ਜਾਣਾ, ਕਹਿਣਾ ਕੋਈ ਗੱਲ ਨਹੀਂ, ਮਾਲਕ ਕਿਰਪਾ ਕਰੇਗਾ, ਇੱਕ ਦਿਨ ਰਹੂ, ਦੋ ਦਿਨ ਰਹੂ, ਅਕਸਰ ਸਮਾਂ ਬਦਲ ਜਾਂਦਾ, ਸਮਾਂ ਬਦਲ ਜਾਂਦਾ। ਤੁਸੀਂ ਆਪਦੀ ਜ਼ਿੰਦਗੀ 'ਚ ਦੇਖਿਆ ਹੋਣਾ ਕਿੱਡੇ ਕਿੱਡੇ ਪਹਾੜ ਡਿੱਗ ਪੈਂਦੇ ਨੇ, ਹੈ ਨਾ? ਪਹਾੜ ਮਤਲਬ ਕਹਿੰਦਾ ਵੀ ਕੋਈ ਟੈਨਸ਼ਨਾਂ ਇਹੋ ਜਿਹੀਆਂ ਪੈ ਜਾਂਦੀਆਂ ਨੇ, ਅਤੇ ਉਹਨਾਂ ਦੇ ਹੱਲ ਹੁੰਦੇ ਵੀ ਦੇਖੇ ਹੋਣਗੇ ਤੁਸੀਂ, ਹੁੰਦਿਆਂ ਨੇ। ਮੰਨ ਲਓ ਕਿਸੇ ਨੂੰ ਪੈਸਿਆਂ ਦੀ ਲੋੜ ਪੈ ਗਈ, ਪੈਸੇ ਨਹੀਂ ਹੈਗੇ, ਅਤੇ ਪਹਾੜ ਇੱਕ ਡਿੱਗ ਪਿਆ ਵੀ ਕਿਹਦੇ ਮੰਗੀਏ, ਹੈ ਨਾ? ਕਿਹਨੂੰ ਕੋਈ ਨਹੀਂ ਮਿਲ ਰਹੇ, ਪਰ ਮਾਲਕ ਸਾਰਦਾ, ਮਾਲਕ ਉਹਨਾਂ ਦਾ ਵੀ ਕੋਈ ਨਾ ਕੋਈ ਢੋਲ ਢੋ ਮਿਲ ਮਿਲਾਏਗਾ। ਲੇਕਿਨ ਉਸ ਤੋਂ ਬਾਅਦ ਕੱਢ ਗਿਆ ਨਾ, ਪਰ ਕਲੀਅਰ ਕਰ ਗਿਆ, ਪੈ ਵੀ ਗਿਆ ਸਮਾਂ, ਕਾਲ ਨੇ ਪਾ ਦਿੱਤਾ, ਪਰ ਮਾਲਕ ਨੇ ਕੱਢ ਵੀ ਲਿਆ। ਥੋੜ੍ਹੇ ਸਮੇਂ ਬਾਅਦ ਉਹਨਾਂ ਨੂੰ ਦੇਖੋ, ਉਹਨਾਂ ਕੋਲ ਆਪਦੇ ਕੋਲ ਬਹੁਤ ਕੁਛ ਆ ਜਾਂਦਾ, ਜਿਹੜਾ ਪਹਿਲਾਂ ਲੋੜ ਪੂਰੀ ਕਰਨ ਵਾਸਤੇ ਉਹ ਟੈਨਸ਼ਨ ਮੰਨਦਾ ਸੀ। ਕੁਛ ਸਮੇਂ ਬਾਅਦ ਉਹਨਾਂ ਦੇ ਵਿੱਚ, ਉਹਨਾਂ ਦੇ ਕਾਰੋਬਾਰ ਵਿੱਚ, ਹੈ ਨਾ, ਉਹਨਾਂ ਦੀ ਸਿਹਤ ਪੱਖੋਂ ਸਾਰੇ ਕੁਛ ਠੀਕ ਹੋ ਜਾਂਦਾ, ਜੇ ਅਸੀਂ ਭਰੋਸਾ ਇੱਕ 'ਤੇ ਰੱਖਾਂਗੇ। ਜੇ ਭਰੋਸਾ ਇੱਕ ਦੇ ਮੰਗ 'ਤੇ ਬਣਨਾ, ਇੱਕ ਦੇ ਇੱਕ ਤੋਂ ਮੰਗਣਾ, ਥਾਂ ਥਾਂ ਦੇ ਮੰਗ 'ਤੇ ਨਹੀਂ ਬਣਨਾ। ਕੋਈ ਕਿਤੇ ਜਾ ਕੇ ਮੰਗ ਰਿਹਾ, ਕੋਈ ਕਿਤੇ ਜਾ ਕੇ ਮੰਗ ਰਿਹਾ, ਅਤੇ ਥਾਂ ਥਾਂ ਦੇ ਮੰਗ 'ਤੇ ਬਣੋਗੇ, ਮਾਲਕ ਨੇ ਭਰੋਸਾ ਨਹੀਂ ਕਰਨਾ। ਮਹਾਰਾਜ ਕਹਿੰਦੇ, ਸਭ ਜਾਚਕ ਤੂੰ ਇੱਕੋ ਦਾਤਾ, ਮੰਗੇ ਹੱਥ ਪਸਾਰੀ ਜੀਓ। ਗੁਰਮੁਖ ਕਹਿੰਦੇ, ਮਨਮੁੱਖ ਨੂੰ ਕਹਿੰਦੇ ਸਾਰੇ ਹੀ ਮੰਗਤੇ ਨੇ, ਪਰ ਅਸੀਂ ਇੱਕ ਘਰ ਦੇ ਹਾਂ, ਇੱਕ ਦਰ ਦੇ ਮੰਗਦੇ ਹਾਂ, ਤੁਸੀਂ ਥਾਂ ਥਾਂ ਦੇ ਮੰਗਦੇ ਹੋ, ਤੁਹਾਡੇ ਬੜੇ ਘਰ ਨੇ ਜਿੱਥੋਂ ਤੁਸੀਂ ਮੰਗਦੇ ਹੋ, ਅਸੀਂ ਤਾਂ ਸਾਰੇ ਘਰ ਦੁਆਰ ਛੱਡ ਕੇ ਇੱਕ ਦੇ ਦੁਆਰ 'ਤੇ ਜਾਣਾ। ਸਗਲ ਦੁਆਰ ਕੋ ਛੱਡ ਕੇ ਗਿਓ ਤੁਹਾਰੋ ਦੁਆਰ, ਵਾਹੇ ਗਏ ਕੀ ਲਾਜਸ ਗੋਬਿੰਦਾਸ। ਔਰ ਜਦੋਂ ਅਸੀਂ ਮਾਲਕ ਨੂੰ ਦੇਖ ਲਾਂਗੇ, ਉਹਨੂੰ ਅਸੀਂ ਆਪਦੇ ਨਾਲ ਮਹਿਸੂਸ ਕਰਾਂਗੇ। ਦੁਕਾਲਿੰਗ ਪ੍ਰਨਾਸੀ ਦਿਆਲਿੰਗ ਸਰੂਪੇ, ਸਦਾ ਅੰਗ ਸੰਗੇ ਅਭੰਗ ਬਭੂਤੇ। ਸਦਾ ਅੰਗ ਸੰਗ ਸਮਝੋਗੇ ਉਹਨੂੰ, ਮਾਲਕ ਨੂੰ, ਜਦੋਂ ਤੁਹਾਨੂੰ ਗੁਰਬਾਣੀ ਗੁਰੂ ਦੀ ਕਸਵੱਟੀ 'ਤੇ ਤੁਸੀਂ ਪ੍ਰੈਕਟੀਕਲ ਕਰ ਲਿਆ, ਗੁਰਬਾਣੀ ਗੁਰੂ ਦੇ ਨਾਲ ਲਾਉਣਾ, ਮੈਚ ਕਰਨਾ ਵੀ ਗੁਰਬਾਣੀ ਨਾਲ ਮੇਰਾ ਪ੍ਰੈਕਟੀਕਲ ਮੈਚ ਕਰਦਾ। ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਤੁਹਾਡਾ ਪ੍ਰੈਕਟੀਕਲ ਮੈਚ ਕਰਦਾ ਤਾਂ ਤੁਸੀਂ 101% ਮੰਨ ਲੈਣਾ, ਅਤੇ ਜੇ ਗੁਰਬਾਣੀ ਨਾਲ ਮੈਚ ਨਹੀਂ ਕਰਦਾ ਤਾਂ ਪਿੱਛੇ ਹਟ ਜਾਣਾ, ਚਾਹੇ ਉਹ ਮੈਂ ਕਹਿ ਰਿਹਾ, ਚਾਹੇ ਕੋਈ ਵੀ ਕਹਿ ਰਿਹਾ। ਹੁਣ ਦੇਖੋ ਸਾਰਾ ਖੇਡ ਕਹਿੰਦਾ ਸੁਰਤੀ ਦਾ, ਸਾਰਾ ਖੇਡ ਕਹਿੰਦਾ ਮਨ ਨੂੰ ਇੱਕ ਜਗ੍ਹਾ 'ਤੇ ਸੁਰਤੀ ਕਹਿੰਦੇ ਨੇ, ਸਾਰਾ ਖੇਡ ਸੁਰਤੀ ਦਾ। ਹੁਣ ਜਿਹੜੀਆਂ ਸਾਡੀਆਂ ਗਿਆਨ ਇੰਦਰੀਆਂ ਦੁਆਰਾ ਅਸੀਂ ਧਿਆਨ ਨਹੀਂ ਲਾਉਣਾ, ਕਹਿੰਦੇ ਦੁਆਰਾ ਜੀ ਗਿਆਨ ਇੰਦਰੀਆਂ ਦੁਆਰਾ ਧਿਆਨ ਨਹੀਂ ਲਾਉਣਾ, ਸੁਰਤੀ ਦੁਆਰਾ ਧਿਆਨ ਲਾਉਣਾ। ਅਤੇ ਜਦੋਂ ਅਸੀਂ ਗਿਆਨ ਇੰਦਰੀਆਂ ਦੁਆਰਾ ਧਿਆਨ ਲਾਉਂਦੇ ਹਾਂ, ਉਦੋਂ ਅਸੀਂ ਅੱਖਾਂ ਦੀ ਐਕਟਿੰਗ ਕਰਾਉਂਦੇ ਹਾਂ। ਕੀ ਕਰਾਉਂਦੇ ਹਾਂ ਜੀ? ਅੱਖਾਂ ਦੀ ਐਕਟਿੰਗ ਕਰਾਉਂਦੇ ਹਾਂ। ਕੋਈ ਤਾਂ ਨੂੰ ਚੜਾ ਲੈਂਦਾ ਹੈ, ਇਹ ਤਾਂ ਫਿਜ਼ੀਕਲੀ ਅੱਖਾਂ ਚੜਾ ਲਈਆਂ ਤੁਸੀਂ ਤਾਂ, ਅਤੇ ਕੁਛ ਸਮੇਂ ਬਾਅਦ ਪ੍ਰੋਬਲਮ ਆਏਗੀ ਹੈਗੀ। ਫਿਰ ਜਿਹੜੇ ਗੁਰਮੁਖ ਨੇ ਨਾ ਮਾਲਕ ਦੇ, ਉਹਨਾਂ ਦੇ ਚਿਹਰੇ ਦਾ ਅਲੱਗ ਹੀ ਨੂਰ ਪ੍ਰਤਾਪ ਹੁੰਦਾ, ਠੀਕ ਹੈ ਨਾ? ਕਿਉਂਕਿ ਉਹ ਨਕਲੀ ਨਹੀਂ ਕਰਦੇ ਹੈ, ਉਹ ਸੁਰਤੀ ਦੁਆਰਾ ਉੱਪਰ ਜਾਂਦੇ ਆ। ਕਿਵੇਂ ਜਾਂਦੇ ਜੀ? ਪਹਿਲਾਂ ਮਾਲਕ ਨੂੰ ਵਸਾਉਂਦੇ ਨੇ ਇੱਥੇ, ਫਿਰ ਧਿਆਨ ਸੁਰਤ ਉੱਪਰ ਲੈ ਜਾਂਦੇ, ਐਂ ਕਰਕੇ ਸੁਰਤ ਨਹੀਂ ਲਿਜਾਂਦੇ, ਠੀਕ ਨਹੀਂ, ਐਂ ਬੈਠੇ ਹੋਏ ਉੱਪਰ ਮਹਿਸੂਸ ਕਰਦੇ ਨੇ। ਉਹਨਾਂ ਦੀਆਂ ਨੇਤਰਾਂ ਦੇ ਵਿੱਚ ਕੌਣ ਵੱਸ ਜਾਂਦਾ ਆ ਕੇ? ਮਾਲਕ ਵੱਸ ਜਾਂਦਾ। ਅਤੇ ਉਹ ਨੇਤਰਾਂ ਦੇ ਵਿੱਚ ਜਦੋਂ ਮਾਲਕ ਪੂਰਾ ਭਰ ਜਾਂਦਾ ਨਾ, ਅਤੇ ਉਹ ਨੇਤਰਾਂ ਦੀ ਇੱਕ ਖਮਾਰੀ, ਇੱਕ ਖਮਾਰੀ, ਨੇਤਰਾਂ ਦੇ ਵਿੱਚ ਇੱਕ ਸਰੂਰ ਅਲੱਗ ਹੀ ਹੁੰਦਾ। ਕੋਈ ਥਕਾਵਟ ਨਹੀਂ ਹੁੰਦੀ, ਕੋਈ ਪਰੇਸ਼ਾਨੀ ਨਹੀਂ ਹੁੰਦੀ, ਕੋਈ ਟੈਨਸ਼ਨ ਨਹੀਂ ਹੁੰਦੀ। ਕਿਉਂ? ਮਾਲਕ ਵਸਿਆ ਹੁੰਦਾ। ਕੌਣ ਵਸਿਆ ਹੁੰਦਾ? ਔਰ ਸੰਤ ਸਿਪਾਹੀ ਗੁਰਮੁਖ ਜਿਹੜੇ ਨੇ, ਉਹਨਾਂ ਨੂੰ ਆਪਾਂ ਦੱਸਿਆ ਹੋਇਆ ਵੀ ਉਹਨੂੰ ਕਿਵੇਂ ਵਸਾਉਣਾ, ਤੁਸੀਂ ਉਹਨੂੰ ਕਿਵੇਂ ਵਸਾਉਣਾ, ਅਤੇ ਉਹ ਦ੍ਰਿਸ਼ਟੀ
ਕਿੰਨਾ ਆਪਾਂ ਸਮਝਾਉਂਦੇ ਹਾਂ ਈਜ਼ੀ ਕਰਕੇ ਵੀ ਬਣਾ ਕੇ ਦੇਖੋ, ਅਵਸਥਾ ਬਣੇਗੀ ਅੱਗੇ ਚੱਲੋਗੇ ਚੱਲੋਗੇ, ਨਹੀਂ ਬਣੇਗੀ ਤਾਂ ਪਿੱਛੇ ਮੁੜੋਗੇ। ਅਤੇ ਗੁਰਬਾਣੀ 'ਤੇ ਭਰੋਸਾ ਰੱਖੋਗੇ ਤਾਂ ਅੱਗੇ ਜਾਓਗੇ ਜ਼ਰੂਰ, ਅਵਸਥਾ ਬਣੇਗੀ ਬਣੇਗੀ। ਅਤੇ ਜੇ ਕਿਸੇ ਦੇ ਕਹਿਣ ਮੁਤਾਬਕ ਚੱਲੋਗੇ ਗੁਰਬਾਣੀ ਗੁਰੂ ਨੂੰ ਪਿੱਛੇ ਕਰਕੇ, ਫਿਰ ਅਵਸਥਾ ਨਹੀਂ ਬਣੇਗੀ। ਇਹ ਲਿਖ ਲਓ, ਨੋਟ ਕਰ ਲਓ। ਚਾਹੇ ਮੈਂ ਗੁਰਬਾਣੀ ਤੋਂ ਹਟ ਕੇ ਕੋਈ ਗੱਲ ਕਹਾਂ, ਤੁਸੀਂ ਨਹੀਂ ਮੰਨਣੀ, ਗੁਰਬਾਣੀ ਗੁਰੂ ਦੇ ਮੁਤਾਬਕ ਮੰਨਣੀ। ਗੁਰਬਾਣੀ ਗੁਰੂ ਕਹਿ ਰਹੇ ਨੇ ਰਸਨਾ ਜਪਤੀ ਤੂੰ ਹੀ ਤੂੰ ਹੀ, ਕੀ ਫਿਰ ਜਪਣਾ ਨਹੀਂ? ਦੱਸੋ ਜੀ। ਉਹ ਕਹਿੰਦੇ ਮਹਾਰਾਜ ਗੁਰਬਾਣੀ ਦੱਸਦੇ ਨੇ, ਕਹਿੰਦੇ ਗੁਰਮੁਖਾਂ ਅੰਤਰ ਸਹਿਜ ਹੈ ਮਨ ਚੜਿਆ ਦਸਵੇਂ ਆਕਾਸ਼, ਤਿੱਥੇ ਊਂਘ ਨਾ ਭੁੱਖ ਹੈ ਹਰ ਅੰਮ੍ਰਿਤ ਨਾਮ ਸੁਖਵਾਸ, ਤਿੱਥੇ ਦੁੱਖ ਸੁੱਖ ਵਿਆਪਤ ਨਾਹੀਂ ਜਿੱਥੇ ਆਤਮ ਰਾਮ ਪ੍ਰਕਾਸ਼। ਕਹਿੰਦੇ ਉੱਥੇ ਦੁੱਖ ਸੁੱਖ ਨਹੀਂ ਵਿਆਪਦਾ ਜਿੱਥੇ ਆਤਮ ਰਾਮ ਪ੍ਰਕਾਸ਼ ਹੈ। ਉਹ ਕਿਹਦਾ ਪ੍ਰਕਾਸ਼ ਹੈ? ਨਾਮ ਦਾ ਪ੍ਰਕਾਸ਼ ਹੈ, ਮਾਲਕ ਦਾ ਪ੍ਰਕਾਸ਼ ਹੈ। ਉਹ ਸਮਝਾਉਣ ਦੇ ਲਈ ਸਾਨੂੰ ਕਿਹਾ ਗਿਆ, ਅਨਹਦ ਬਾਣੀ ਗੁਰ ਸ਼ਬਦ ਜਾਣੀ ਹਰਨਾਮ ਹਰਸ ਭੋਗੋ। ਸਮਝਾਉਣ ਦੇ ਲਈ ਦੱਸਿਆ ਗਿਆ ਵੀ ਅਨਹਦ ਬਾਣੀ ਨੂੰ ਗੁਰੂ ਦਾ ਸ਼ਬਦ ਸੱਚੀ ਮੁੱਚੀ ਸਮਝੋ। ਅਤੇ ਉਹ ਅਨਹਦ ਬਾਣੀ ਧੁਨਾਂ ਦੇ ਰੂਪ ਵਿੱਚ ਚੱਲਦੀ ਹੈ। ਕਿਸ ਰੂਪ ਵਿੱਚ ਚੱਲਦੀ ਹੈ? ਧੁਨਾਂ ਦੇ ਰੂਪ ਵਿੱਚ ਸ਼ਬਦ ਵੱਜਦੇ ਨੇ। ਅਤੇ ਜੇ ਗੁਰਬਾਣੀ 'ਚ ਲਿਖਿਆ ਵੱਜਦੇ ਨੇ ਤਾਂ ਫਿਰ ਵੱਜਦੇ ਹੀ ਨੇ ਅਤੇ ਸੁਣਦੇ ਵੀ ਨੇ। ਫਿਰ ਗੁਰਬਾਣੀ ਦੇ ਵਿੱਚ ਦੱਸਿਆ, ਕਹਿੰਦੇ ਮਨ ਨੇ ਨਾਮ ਨੂੰ ਸੁਣਨਾ ਹੈ। ਅਤੇ ਉਹ ਨਾਮ ਅਨਹਦ ਸ਼ਬਦ ਆ ਜੀ। ਕਹਿੰਦੇ ਮਨ ਜੀਵੈ ਨਾਮ ਸੁਣ ਤੀਰਾ। ਨਾਮ ਸੁਣਦਾ ਤਾਂ ਕਹਿੰਦੇ ਮਨ ਜਿਉਂਦਾ, ਜੇ ਨਾਮ ਨਹੀਂ ਸੁਣਦਾ ਤਾਂ ਨਹੀਂ ਜਿਉਂਦਾ ਮਨ। ਅਤੇ ਮਾਲਕ ਦੇ ਦਰਸ਼ਨ ਕਰਨੇ ਨੇ, ਕੋਈ ਜ਼ੋਰ ਨਾਲ ਨਹੀਂ ਕਰਨੇ, ਧੱਕੇ ਨਾਲ ਨਹੀਂ ਕਰਨੇ। ਜੁਗਤੀ ਜਦੋਂ ਸਿੱਖ ਗਏ ਤਾਂ ਫਿਰ ਪਿਆਰ ਨਾਲ ਕਰਨੇ ਆ। ਕਿਵੇਂ ਕਰਨੇ ਜੀ? ਪਿਆਰ ਨਾਲ ਦਰਸ਼ਨ ਕਰਨੇ ਨੇ, ਧੱਕੇ ਨਾਲ ਨਹੀਂ ਕਰਨੇ। ਸਮਝ ਗਏ ਨਾ ਮੇਰੀ ਗੱਲ? ਵੀ ਲੋੜ ਪਾ ਕੇ ਅੱਖਾਂ 'ਤੇ ਨਹੀਂ ਕਰਨੇ। ਅਤੇ ਜਿਹੜੇ ਗੁਰਮੁਖ ਦੀ ਮਾਲਕ ਨੂੰ ਪ੍ਰੋਪਰ ਦੇਖਣ ਵਾਲੀ ਅੱਖ ਬਣ ਜਾਂਦੀ ਆ, ਉਹ ਅੱਖ ਦੇ ਵਿੱਚ ਕੀ ਆ ਜਾਂਦਾ? ਨੀਂਦ ਵਾਲਾ ਸਰੂਰ ਆ ਜਾਂਦਾ। ਕੀ ਆ ਜਾਂਦਾ ਜੀ? ਨੀਂ ਮੈਂ ਨਹੀਂ ਕਹਿ ਰਿਹਾ, ਮਹਾਰਾਜ ਕਹਿੰਦੇ ਜਿਨ੍ਹਾਂ ਨੈਣ ਨਿੰਦਰਾਵਲੇ ਤਿੰਨਾਂ ਮਿਲਣ ਕਵਾਓ। ਕਹਿੰਦੇ ਉਹਨਾਂ ਨੂੰ ਮਾਲਕ ਮਿਲ ਜਾਂਦਾ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਬਿਨਾਂ ਨੀਂਦ ਤੋਂ, ਇਹ ਨਹੀਂ ਵੀ ਨੀਂਦ ਆਈ ਵਾਲੀ। ਉਹ ਦੱਸਿਆ ਵੀ ਜਿਵੇਂ ਨੀਂਦ ਆ ਗਈ ਅੱਖਾਂ 'ਚ ਕਿਸ ਤਰ੍ਹਾਂ ਦੀ ਹੋ ਜਾਂਦੀ ਜੀ ਅੱਖ? ਦੇਖਿਆ ਹੋਣਾ ਤੁਸੀਂ, ਨਿੱਕੇ ਨਿੱਕੇ ਬੱਚਿਆਂ ਨੂੰ ਆਪਾਂ ਬੁੱਕਲ 'ਚ ਪਾਉਂਦੇ ਰਹੇ ਹਾਂ ਨਾ, ਦੇਖਿਆ ਨਾ ਜਦੋਂ ਬੱਚਿਆਂ ਦੀ ਅੱਖ 'ਚ ਨੀਂਦ ਆਉਂਦੀ ਕਿੰਨੀ ਸੋਹਣੀ ਅੱਖ ਬਣ ਜਾਂਦੀ ਹੈ ਨਾ। ਉਹ ਅੱਖ ਬਣਾ ਕੇ ਮਾਲਕ ਦੇ ਦਰਸ਼ਨ ਕਰਨੇ ਨੇ, ਨਾ ਕਿ ਗਿਆਨ ਇੰਦਰੀਆਂ ਦੁਆਰਾ, ਨਾ ਕਿ ਗੱਡ ਕੇ, ਨਹੀਂ ਕਰਨੇ, ਸਹਿ ਸੁਭਾਏ ਆ। ਫਿਰ ਦ੍ਰਿਸ਼ਟੀ ਟਿਕਣੀ ਚਾਹੀਦੀ ਹੈ, ਫਿਰ ਦ੍ਰਿਸ਼ਟੀ ਟਿਕਣੀ ਚਾਹੀਦੀ ਹੈ। ਜੇ ਦ੍ਰਿਸ਼ਟੀ ਨਹੀਂ ਟਿਕਦੀ ਥੋੜ੍ਹੀ ਥੋੜ੍ਹੀ ਦੇਰ ਬਾਅਦ, ਹੈ ਨਾ, ਤਾਂ ਉਹ ਵੀ ਗੱਲ ਨਹੀਂ ਬਣਨੀ। ਇੱਕ ਜਗ੍ਹਾ 'ਤੇ ਐਂ ਲਾ ਕੇ ਬਹਿ ਜਾਓ, ਠੀਕ ਹੈ ਨਾ। ਇਹ ਦ੍ਰਿਸ਼ਟੀ ਹੈ, ਇਹ ਨਿਗਾਹ। ਸੋ ਇਹ ਸਾਨੂੰ ਗੁਰਬਾਣੀ ਦੇ ਵਿੱਚ ਖੇਡ ਸਮਝਾਇਆ। ਜਿਨ੍ਹਾਂ ਨੇ ਤਾਂ ਇਹਨੂੰ ਮੰਨ ਲਿਆ ਗੁਰਬਾਣੀ ਗੁਰੂ ਦੇ ਮੁਤਾਬਕ, ਮੰਨ ਲਿਆ ਜੋ ਗੁਰਬਾਣੀ 'ਚ ਦੱਸਿਆ, ਉਹਨਾਂ ਦਾ ਅੰਤਿਮ ਸਮਾਂ ਬੜਾ ਸੌਖਾ ਹੋ ਜਾਏਗਾ। ਉਹਨਾਂ ਦਾ ਅੰਤਿਮ ਸਮਾਂ ਬੜਾ ਹੀ ਸੌਖਾ ਹੋ ਜਾਏਗਾ। ਕਿਉਂ ਸੌਖਾ ਹੋ ਜਾਏਗਾ? ਕਿਉਂਕਿ ਉਹਨਾਂ ਨੇ ਜਿੱਥੇ ਜਾਣਾ ਉੱਥੋਂ ਦੀ ਉਹਨਾਂ ਨੇ ਨਿਸ਼ਾਨੀ ਲਾਈ ਹੈ। ਕੀ ਲਾਈ ਹੈ ਜੀ? ਨਿਸ਼ਾਨੀ ਲਾਈ ਹੈ। ਜਿਵੇਂ ਹੁਣ ਤੁਸੀਂ ਇੱਥੇ ਆਉਂਦੇ ਹੋ, ਨਿਸ਼ਾਨੀ ਲਾਈ ਹੈ ਨਾ ਵੀ ਉਹ ਪੋਲਟਰੀ ਫਾਰਮ ਕੋਲੋਂ ਨਿਸ਼ਾਨੀ ਲੱਗੀ ਹੈ ਨਾ ਵੀ ਐਨ ਨੂੰ ਮੁੜ ਜਾਣਾ, ਹੈ ਨਾ, ਇਹ ਨਿਸ਼ਾਨੀ ਹੈ ਨਾ। ਇਸੇ ਤਰ੍ਹਾਂ ਦਰਗਾਹ ਦੇ ਵਿੱਚ, ਸੱਚਖੰਡ ਦੇ ਵਿੱਚ ਜਿੱਥੇ ਆਪਾਂ ਜਾਣਾ, ਉੱਥੋਂ ਦੀ ਵੀ ਇੱਕ ਨਿਸ਼ਾਨੀ ਲਾ ਲਓ। ਕਈਆਂ ਦੀ ਲੱਗੀ ਹੋਈ ਹੈ, ਉਹਨਾਂ ਨੇ ਪੱਕੀ ਕਰ ਲਈ, ਅਤੇ ਜਿਨ੍ਹਾਂ ਨੇ ਇਹੋ ਜਿਹੇ ਪੱਕੀ ਨਹੀਂ ਕੀਤੀ ਉਹ ਪੱਕੀ ਕਰ ਲਓ ਵੀ ਆਹੀ ਨਿਸ਼ਾਨੀ ਹੈ, ਕੋਈ ਦੂਜੀ ਨਿਸ਼ਾਨੀ ਨਹੀਂ ਹੈ। ਅਤੇ ਨਿਸ਼ਾਨੀ ਕੀ ਆ? ਕਹਿੰਦੇ ਉੱਥੇ ਅਨਹਦ ਸ਼ਬਦ ਵੱਜਦੇ ਆ। ਉੱਥੇ ਉਹ ਨਿਸ਼ਾਨੀ ਕੀ ਹੈ ਜੀ? ਉੱਥੇ ਅਨਹਦ ਸ਼ਬਦ ਵੱਜ ਰਹੇ ਆ। ਜੇ ਤੁਹਾਨੂੰ ਅਨਹਦ ਸ਼ਬਦ ਸੁਣਦੇ ਆ, ਸਭ ਲੋਕ ਨਿਸ਼ਾਨੀ ਸਹੀ ਹੈ। ਅਤੇ ਕੀ ਕਹਿੰਦੇ ਮਹਾਰਾਜ ਗੁਰਬਾਣੀ ਵਿੱਚ? ਕਹਿੰਦੇ ਮੋਇਆ ਜਿੱਤ ਘਰ ਜਾਈਏ। ਮੋਇਆ ਜਿਹੜੇ ਘਰੇ ਮਰ ਕੇ ਜਾਣਾ, ਮੋਇਆ ਜਿੱਤ ਘਰ ਜਾਈਏ ਤਿੱਤ ਜੀਵ ਦਿਆਂ ਮਰ ਮਾਰ, ਅਨਹਦ ਸ਼ਬਦ ਸੁਹਾਵਣੇ ਪਾਈਏ ਗੁਰ ਵਿਚਾਰ। ਕਹਿੰਦੇ ਅਨਹਦ ਸ਼ਬਦ ਬੜੇ ਸੁਹਾਵਣੇ ਚੱਲਦੇ ਨੇ,
ਗੁਰੂ ਦੀ ਵਿਚਾਰ ਸੁਣ ਕੇ ਤੁਸੀਂ ਵੀ ਉਹ ਅਨਹਦ ਸ਼ਬਦਾਂ ਤੱਕ ਪਹੁੰਚੋ। ਪਾਈਏ ਗੁਰ ਵਿਚਾਰ ਅਨਹਦ ਬਾਣੀ ਪਾਈਏ ਤੇ ਹਉਮੈ ਹੋਏ ਵਿਨਾਸ਼। ਕਹਿੰਦੇ ਜਦੋਂ ਅਨਹਦ ਬਾਣੀ ਦੀ ਪ੍ਰਾਪਤੀ ਹੋ ਗਈ ਹਉਮੈ ਦਾ ਵਿਨਾਸ਼ ਹੋ ਜਾਏਗਾ, ਹਉਮੈ ਖਤਮ ਹੋ ਜਾਏਗੀ। ਹਉਮੈ ਬੁੱਝੇ ਤਾਂ ਦਰ ਸੁੱਝੇ। ਹਉਮੈ ਕਿੱਥੇ ਆ, ਕਿੱਥੇ ਬੁੱਝਣੀ ਹਉਮੈ? ਤੁਹਾਡੇ ਸਰੀਰ ਵਿੱਚ ਜਦੋਂ ਹਉਮੈ ਆਉਂਦੀ ਕਿੱਥੇ ਆਉਂਦੀ ਹੈ? ਨੇਤਰਾਂ 'ਚ ਹੀ ਆਉਂਦੀ ਹੈ ਨਾ। ਨੇਤਰਾਂ ਦੇ ਵਿੱਚ ਹੀ ਕਾਮ ਆਉਂਦਾ ਹੈ, ਨੇਤਰਾਂ ਦੇ ਵਿੱਚ ਹੀ ਕ੍ਰੋਧ ਆਉਂਦਾ ਹੈ, ਨੇਤਰਾਂ ਦੇ ਵਿੱਚ ਹੀ ਲੋਭ ਆਉਂਦਾ ਹੈ, ਨੇਤਰਾਂ ਦੇ ਵਿੱਚ ਹੀ ਮੋਹ ਆਉਂਦਾ, ਨੇਤਰਾਂ ਦੇ ਵਿੱਚ ਹੀ ਹੰਕਾਰ ਆਉਂਦਾ। ਕਿਸੇ ਹੋਰ ਪਾਸੇ ਤਾਂ ਨਹੀਂ ਆਉਂਦਾ, ਹੱਥ ਪੈਰ 'ਚ, ਨੇਤਰਾਂ 'ਚ ਹੀ ਆਉਂਦਾ ਨਾ। ਅਤੇ ਇੱਥੇ ਹੀ ਹਉਮੈ ਆਉਂਦੀ ਹੈ, ਇੱਥੇ ਹੀ ਹਉਮੈ ਆ। ਅਤੇ ਜਦੋਂ ਤੁਸੀਂ ਬੁੱਝ ਲਈ ਹਉਮੈ, ਤੁਹਾਨੂੰ ਪਤਾ ਲੱਗ ਗਿਆ ਵੀ ਹੁਣ ਹਉਮੈ ਬੁੱਝ ਲਈਏ, ਹੁਣ ਇਹਨੂੰ ਪਿੱਛੇ ਕਰਨਾ ਅਤੇ ਹੁਣ ਅਨਹਦ ਸ਼ਬਦ ਨੂੰ ਸੁਣਨਾ ਹੈ ਮਨ ਦਾ ਆਸਣ ਲਾ ਕੇ। ਨੇਤਰਾਂ ਦੇ ਵਿੱਚੋਂ ਤੁਸੀਂ ਜਦੋਂ ਦ੍ਰਿਸ਼ਟੀ ਬਣਾ ਕੇ ਅੱਖਾਂ ਬੰਦ ਕਰਕੇ ਸਾਹਮਣੇ ਦੇਖਦੇ ਹੋ ਤਾਂ ਤੁਹਾਡੇ ਮਨ ਦਾ ਆਸਣ ਲੱਗ ਗਿਆ, ਤੁਹਾਡੇ ਮਨ ਦਾ ਆਸਣ ਲੱਗ ਗਿਆ। ਜਿਨ੍ਹਾਂ ਗੁਰਮੁਖਾਂ ਨੇ ਅੰਮ੍ਰਿਤ ਦੀ ਦਾਤ ਲਈ ਆ, ਸੰਛਪਾਈ ਬਣ ਗਏ, ਉਹਨਾਂ ਨੇ ਅੱਖਾਂ ਖੋਲ੍ਹ ਕੇ ਵੀ ਇੱਥੇ ਇੱਕ ਦ੍ਰਿਸ਼ਟ ਹੋ ਕੇ, ਦੋਨਾਂ ਦ੍ਰਿਸ਼ਟਾਂ ਤੋਂ ਇੱਕ ਹੋ ਕੇ ਆਰਾਮ ਨਾਲ ਬੈਠੇ ਇੱਥੇ ਦੇਖਣਾ, ਇੱਥੇ ਵਸਣਾ, ਇੱਥੇ ਵਸਣਾ। ਹੁਣ ਜੇ ਤੁਸੀਂ ਅੱਖਾਂ ਖੋਲ੍ਹ ਕੇ ਇੱਥੇ ਦੇਖ ਰਹੇ ਹੋ ਬੜੇ ਪਿਆਰ ਦੇ ਨਾਲ, ਆਹ ਅੱਖ ਨਹੀਂ ਰੱਖਣੀ, ਠੀਕ ਹੈ ਨੀ, ਪੂਰੀ ਖੋਲ੍ਹ ਕੇ ਅੱਖ ਨਹੀਂ ਰੱਖਣੀ, ਇਹ ਡਰਾਉਣੀ ਅੱਖ ਆ। ਇਹ ਕਿਹੜੀ ਅੱਖ ਹੈ ਜੀ? ਘੂਰਨ ਵਾਲੀ ਅੱਖ ਆ। ਅਤੇ ਅਸੀਂ ਮਾਲਕ ਨੂੰ ਐਂ ਵੇਖਣਾ, ਦੱਸੋ ਜੀ, ਮਾਲਕ ਨੂੰ ਪਿਆਰ ਨਾਲ ਦੇਖਣਾ। ਕਿਵੇਂ ਦੇਖਣਾ ਜੀ? ਅੱਖਾਂ 'ਚ ਪੂਰਾ ਪਿਆਰ ਲਿਆ ਕੇ ਦੇਖਣਾ। ਅਤੇ ਜਦੋਂ ਤੁਸੀਂ ਅੱਖਾਂ ਖੋਲ੍ਹ ਕੇ ਪਿਆਰ ਨਾਲ ਇੱਥੇ ਮਾਲਕ ਨੂੰ ਤੱਕਦੇ ਰਹੋਗੇ, ਤੱਕਦੇ ਰਹੋਗੇ, ਤੱਕਦੇ ਰਹੋਗੇ, ਇੱਕ ਸਮੇਂ 'ਤੇ ਆਣ ਕੇ ਤੁਹਾਡੀਆਂ ਅੱਖਾਂ ਮਾਲਕ ਦਾ ਰੂਪ ਵੇਖ ਕੇ, ਮਾਲਕ ਦਾ ਰੂਪ ਵੇਖ ਕੇ, ਸਰੂਪ ਵੇਖ ਕੇ ਤੁਹਾਡੀਆਂ ਅੱਖਾਂ ਬੰਦ ਹੋ ਜਾਣਗੀਆਂ। ਅਤੇ ਜਦੋਂ ਅੱਖਾਂ ਬੰਦ ਹੋ ਗਈਆਂ ਫਿਰ ਸਾਨੂੰ ਪਤਾ ਵੀ ਅੱਖਾਂ ਬੰਦ ਕਰਕੇ ਅਸੀਂ ਕਿੱਥੇ ਦੇਖਣਾ। ਜਿਹਨੂੰ ਪਤਾ ਹੀ ਨਹੀਂ ਅੱਖਾਂ ਬੰਦ ਕਰਕੇ ਕਿੱਥੇ ਦੇਖਣਾ, ਉਹਨਾਂ ਦੇ ਲਈ ਲਿਖਿਆ ਹੋਇਆ ਵੀ ਅੱਖਾਂ ਮੂੰਦ ਕੇ ਬੈਠੇ ਨੇ, ਬੱਕ ਧਿਆਨ ਲਗਾਇਓ, ਹੈ ਨਾ, ਬਗਲੇ ਦੀ ਤਰ੍ਹਾਂ। ਉਹਨਾਂ ਲਈ ਦੱਸਿਆ, ਜਿਨ੍ਹਾਂ ਨੂੰ ਪਤਾ ਉਹਨਾਂ ਲਈ ਨਹੀਂ ਹੈ, ਕਿਉਂਕਿ ਉਹਨਾਂ ਨੂੰ ਪੁਆਇੰਟ ਮਿਲ ਗਿਆ, ਉਹਨਾਂ ਨੂੰ ਪੁਆਇੰਟ ਗੁਰੂ ਨੇ ਦੱਸ ਦਿੱਤਾ ਵੀ ਆਹ ਪੁਆਇੰਟ ਆ ਪੁੱਤ, ਅੱਖਾਂ ਬੰਦ ਕਰਕੇ ਵੀ ਦੇਖਣਾ ਅਤੇ ਅੱਖਾਂ ਖੋਲ੍ਹ ਕੇ ਵੀ ਦੇਖਣਾ। ਹੁਣ ਮੰਨ ਲਓ ਵੀ ਇੱਕ ਸਮੇਂ 'ਤੇ ਆਣ ਕੇ ਸਾਡੀਆਂ ਅੱਖਾਂ ਬੰਦ ਹੋਣਗੀਆਂ, ਹੋਣਗੀਆਂ ਕਿ ਨਹੀਂ ਜੀ? ਜਦੋਂ ਅੱਖਾਂ ਬੰਦ ਹੋ ਗਈਆਂ ਫਿਰ ਉੱਥੇ ਹੀ ਦੇਖਣਾ, ਫਿਰ ਵੀ ਆਪਦੇ ਆਪ ਨੂੰ ਉੱਥੇ ਵੀ ਰੱਖਣਾ ਵੀ ਮੈਂ ਇੱਥੇ ਹਾਂ, ਅਤੇ ਦੇਖਦੇ ਦੇਖਦੇ ਸੌਂ ਜਾਣਾ, ਦੇਖਦੇ ਦੇਖਦੇ ਸੌਂ ਜਾਣਾ। ਜਦੋਂ ਤੁਸੀਂ ਸੌਂਗੇ, ਇਧਰਲੀ ਭਾਸ਼ਾ 'ਚ ਸੌਣਾ ਕਹਿੰਦੇ ਨੇ, ਤੁਹਾਡਾ ਮਨ ਕਿੱਥੇ ਚਲਾ ਗਿਆ? ਸਹਿਜ ਵਿੱਚ ਚਲਾ ਗਿਆ। ਕਿੱਥੇ ਚਲਾ ਗਿਆ? ਸੁੰਨ ਵਿੱਚ ਚਲਾ ਗਿਆ। ਉੱਥੇ ਮਾਲਕ ਦੀ ਇੱਛਾ ਹੋਈ ਕਿ ਮੈਂ ਆਪਦੇ ਪੁੱਤ ਨੂੰ ਪਿਆਰ ਕਰਨਾ, ਮੈਂ ਆਪਦੇ ਪੁੱਤ ਦੀ ਇੱਛਾ ਪੁੱਛਣੀ ਆ, ਮੈਂ ਆਪਦੇ ਪੁੱਤ ਨੂੰ ਘੁਮਾਉਣਾ ਹੈ, ਸੈਰ ਕਰਾਉਣੀ ਹੈ, ਹੈ ਨਾ। ਅਤੇ ਉੱਥੋਂ ਫਿਰ ਸਰੀਰ ਪਿਆ ਹੋਏਗਾ, ਕਿਹਨੂੰ ਠਾਲੇਗਾ? ਮਨ ਨੂੰ ਠਾਲੇਗਾ। ਅਤੇ ਉੱਥੇ ਗੱਲਾਂ ਬਾਤਾਂ ਹੋਣਗੀਆਂ, ਉੱਥੇ ਕੀ ਹੋਣਗੀਆਂ? ਹੁਣ ਤੁਸੀਂ ਦੇਖਿਓ ਹੋਣਾ ਆਪਣੀ ਸੰਗਤ ਦੇ ਵਿੱਚ ਕਈ ਬੱਚਿਆਂ ਦੀ ਲਿਵ ਜੁੜ ਜਾਂਦੀ ਸਿਮਨ ਕਰਦਿਆਂ ਦੀ, ਅਤੇ ਆਪਾਂ ਤੋੜਦੇ ਹਾਂ, ਕਹਿੰਦੇ ਹਾਂ ਪੁੱਤ ਸਹਿਜ 'ਚ ਆ ਜਾਓ, ਸਹਿਜ 'ਚ ਆ ਜਾਓ। ਨਹੀਂ, ਉਹ ਅੱਗੇ ਉੱਧਰ ਜੁੜੇ ਹੁੰਦੇ ਆ ਮਾਲਕ ਵਾਲੇ ਪਾਸੇ, ਉਹ ਗੁੱਸਾ ਕਰਦੇ ਨੇ ਜਦੋਂ, ਹੁਣ ਆਪਣੀ ਮਜਬੂਰੀ ਹੁੰਦੀ ਹੈ ਕਿਉਂਕਿ ਸੰਗਤ ਦਾ ਟਾਈਮ ਹੁੰਦਾ। ਅਤੇ ਲੇਕਿਨ ਜਦੋਂ ਅੱਗੇ ਪਿੱਛੇ ਹੁੰਦੇ ਫਿਰ ਨਹੀਂ, ਅਸੀਂ ਤੋੜਦੇ ਉਹਨਾਂ ਨੂੰ, ਕਹੀਦਾ ਕਰੋ ਦਰਸ਼ਨ ਰਾਜ ਕੇ, ਜੋ ਅੱਗੇ ਗੱਲਬਾਤ ਹੋਏਗੀ ਆ ਕੇ ਸੰਗਤ ਨੂੰ ਦੱਸਿਓ, ਆ ਕੇ ਸੰਗਤ ਨੂੰ ਦੱਸਿਓ ਵੀ ਅੱਗੇ ਕੌਣ ਮਿਲਿਆ ਮੈਨੂੰ, ਅੱਗੇ ਕੀ ਸੀ। ਸਰੀਰ ਇੱਧਰ ਦੇਖਣ ਵਾਲੇ ਨੂੰ ਐਂ ਲੱਗਦਾ ਜਿਵੇਂ ਇਹ ਸੁੱਤਾ ਪਿਆ, ਲੇਕਿਨ ਮਨ ਉੱਧਰ ਜਾਗ ਰਿਹਾ, ਮਨ ਉੱਧਰ, ਮਨ ਜਾਗਦਾ, ਮਨ ਜਾਗਦਾ। ਸੋ ਗੁਰਮੁਖ ਪਿਆਰਿਓ, ਇਹ ਪ੍ਰੈਕਟੀਕਲ ਆ, ਜਿੰਨੀ ਦੇਰ ਆਪਾਂ ਪ੍ਰੈਕਟੀਕਲ ਨਹੀਂ ਕਰਾਂਗੇ ਉਨੀ ਦੇਰ ਪ੍ਰਾਪਤੀ ਨਹੀਂ ਹੈ। ਇਹ ਗੱਲ ਦਿਲ ਦਿਮਾਗ 'ਚ ਬਹਾ ਲਓ, ਪ੍ਰੈਕਟੀਕਲ ਕਰਕੇ ਹੀ ਪ੍ਰਭੂ ਮਿਲਾਪ ਹੋਣਾ, ਪ੍ਰੈਕਟੀਕਲ ਤੋਂ ਬਿਨਾਂ ਨਹੀਂ ਹੋਣਾ। ਪ੍ਰੈਕਟੀਕਲ ਦਾ ਮਤਲਬ ਪ੍ਰਤੱਖ, ਕੀ ਹੈ ਜੀ? ਪ੍ਰਤੱਖ ਦੇਖ ਲੈਣਾ ਤੁਸੀਂ ਮਾਲਕ ਨੂੰ, ਅਤੇ ਜੇ ਪ੍ਰੈਕਟੀਕਲ ਨਹੀਂ ਕਰੋਗੇ ਪ੍ਰਤੱਖ ਦਿਸਣਾ ਨਹੀਂ ਉਹਨੇ, ਹੈਂਜੀ। ਜੇ ਹੁਣ ਪ੍ਰੈਕਟੀਕਲ ਕਰਦੇ ਹਾਂ ਆਪਾਂ, ਸਵੇਰੇ ਬੀਬੀਆਂ ਉੱਠੀਆਂ, ਉਹਨਾਂ ਨੇ ਦਹੀਂ ਚੱਕਿਆ ਅਤੇ ਉਹਨੂੰ ਮਦਾਨੀ ਉਹ ਚਾਟੀ 'ਚ ਪਾਇਆ, ਹੈ ਨਾ,
ਅਤੇ ਉਹ ਮਧਾਣੀ ਵਿੱਚ ਪਾਈ ਹੈ ਨਾ ਜੀ, ਅਤੇ ਉਹ ਦੁੱਧ ਰਿੜਕਿਆ ਅਤੇ ਪ੍ਰੈਕਟੀਕਲ ਕੀਤਾ ਅਤੇ ਕੀ ਨਿਕਲਿਆ, ਮੱਖਣ ਨਿਕਲਿਆ ਹੈ ਨਾ। ਅਤੇ ਆਪਾਂ ਸੱਚੀ ਮੁੱਚੀ ਪ੍ਰੈਕਟੀਕਲ ਕਰਕੇ ਮੱਖਣ ਕੱਢਣਾ ਹੈ। ਮਤਲਬ ਕਹਿੰਦਾ ਪ੍ਰੈਕਟੀਕਲ ਕਰਕੇ ਸੱਚੀ ਮੁੱਚੀ ਮਾਲਕ ਨੂੰ ਸੱਚੀ ਮੁੱਚੀ ਮਿਲਣਾ, ਔਰ ਇਹਨਾਂ ਅੱਖਾਂ ਦੁਆਰਾ ਮਿਲਣਾ, ਇਹਨਾਂ ਅੱਖਾਂ ਦੁਆਰਾ ਦੇਖਣਾ ਉਹਨੂੰ, ਸੱਚੀ ਮੁੱਚੀ ਦੇਖਣਾ। ਔਰ ਜਦੋਂ ਤੁਹਾਨੂੰ ਵਿਧੀ ਤੁਸੀਂ ਅਡੋਪਟ ਕਰੋਗੇ, ਉਹਨੂੰ ਲਾਓਗੇ, ਮੰਨ ਲਓਗੇ, ਤਾਂ ਤੁਸੀਂ ਦੇਖੋਗੇ ਹਾਂ ਵੀ ਮੈਨੂੰ ਇਸ ਦੁਨੀਆ ਤੋਂ ਅਲੱਗ ਕੁਛ ਦਿਸਿਆ, ਇਸ ਦੁਨੀਆ ਤੋਂ ਅਲੱਗ ਕੁਛ ਦਿਸਿਆ ਜਿਹੜਾ ਪਹਿਲਾਂ ਨਹੀਂ ਸੀ ਦਿਸਦਾ, ਔਰ ਦਿਸਿਆ ਵੀ ਸਭ ਤੋਂ ਨੇੜੇ, ਦਿਸਿਆ ਵੀ ਸਭ ਤੋਂ ਨੇੜੇ ਦਿਸਿਆ। ਅਤੇ ਜਿਹੜਾ ਦਿਸਿਆ ਉਹਦਾ ਕੋਈ ਰੂਪ ਰੰਗ ਨਹੀਂ ਹੈ, ਜਿਹੜਾ ਦਿਸਿਆ ਹੁੰਦਾ ਕੋਈ ਰੂਪ ਰੰਗ ਨਹੀਂ ਹੈ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਅਤੇ ਪ੍ਰਭ ਭਿੰਨ, ਤਿਸੇ ਬਜਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਜਿਹੜਾ ਦਿਸਿਆ, ਜਿਹੜਾ ਨੇੜੇ ਦਿਸਿਆ, ਉਹਦੇ ਬਾਰੇ ਦੱਸਿਆ ਗਿਆ, ਕਹਿੰਦੇ ਇਹਨੂੰ ਨੇੜੇ ਪਛਾਣੋ। ਸੋ ਸੁਆਮੀ ਤੁਮ ਨਿਕਟ ਪਛਾਣੋ, ਸੋ ਸੁਆਮੀ ਤੁਮ ਨਿਕਟ ਪਛਾਣੋ ਰੂਪ ਰੇਖ ਅਤੇ ਨਿਆਰਾ, ਕਹਿੰਦੇ ਉਹਨੂੰ ਨੇੜੇ ਪਛਾਣੋ ਜਿਹੜਾ ਰੂਪ ਰੇਖ ਅਤੇ ਨਿਆਰਾ, ਇੱਥੇ ਪਛਾਣੋ ਨਿਆਰਾ। ਅਤੇ ਕਦੋਂ ਪਛਾਣ ਆਉਂਦੀ ਹੈ, ਜਦੋਂ ਦੋਨਾਂ ਨੇਤਰਾਂ ਦੀ ਗੰਢ ਪਾ ਲਓਗੇ, ਦੋਨਾਂ ਨੇਤਰਾਂ ਦੀ ਗੰਢ ਪਾ ਲਓਗੇ। ਦੋਨਾਂ ਨੇਤਰਾਂ ਨੂੰ, ਖੱਬੇ ਨੇਤਰ ਨੂੰ ਚੰਦਰਮਾ ਕਹਿੰਦੇ ਆ, ਸੱਜੇ ਨੂੰ ਸੂਰਜ ਕਹਿੰਦੇ ਆ, ਇਹਨਾਂ ਦੋਨਾਂ ਦੀ ਗੰਢ ਪਾ ਲਓ। ਇੱਥੇ ਪਾ ਲਓਗੇ ਤਾਂ ਲੋੜ ਮੰਨੋਗੇ, ਇੱਥੇ ਪਾ ਲਓਗੇ ਥੋੜ੍ਹਾ ਈਜ਼ੀ ਹੋ ਜਾਓਗੇ, ਇੱਥੇ ਆਣ ਕੇ ਫਿਰ ਲੋੜ ਮੰਨਦੀਆਂ ਇੱਥੇ ਪਾ ਲਓ, ਹੈ ਨਾ। ਜਿੱਥੇ ਸੌਖਾ ਲੱਗਦਾ ਉੱਥੇ ਗੰਢ ਪਾ ਲਓ। ਗੰਢ ਪਾਉਣ ਦਾ ਮਤਲਬ ਸਮਝੋ ਨਾ, ਮੰਨਣਾ ਹੈ, ਕੀ ਕਰਨਾ ਹੈ, ਮੰਨਣਾ ਹੈ ਵੀ ਤੁਸੀਂ, ਮੈਂ ਦੋਨੇ ਅੱਖਾਂ ਨੂੰ ਇੱਕ ਕਰਕੇ ਦੇਖਦਾ, ਇੱਥੇ ਬਸ ਮੰਨਣਾ ਹੀ ਹੈ ਜੀ, ਕੋਈ ਜ਼ਿਆਦਾ ਤੀਰ ਨਹੀਂ ਪਾਉਣਾ, ਕੋਈ ਅੱਖਾਂ ਦਾ ਲੋੜ ਨਹੀਂ ਪਾਉਣਾ, ਮੰਨਣਾ ਹੀ ਹੈ ਮੈਂ ਦੋਨਾਂ ਅੱਖਾਂ ਨੂੰ ਕਰੇ। ਸਹਿਜ ਸੁਭਾਏ, ਕੀ ਜੀ, ਸਹਿਜ ਸੁਭਾਏ, ਆਰਾਮ ਨਾਲ ਬੈਠ ਕੇ ਦੇਖਣਾ। ਆਓ ਗੁਰਮੁਖ ਪਿਆਰਿਓ, ਮਾਲਕ ਕਿਰਪਾ ਕਰੇ, ਜਿੰਨੇ ਵੀ ਤੁਸੀਂ ਗੁਰਮੁਖ ਸੰਗਤ ਵਿੱਚ ਆਉਂਦੇ ਹੋ, ਕਾਹਦੇ ਲਈ ਆਉਂਦੇ ਹੋ, ਮਾਲਕ ਨੂੰ ਮਿਲਣ ਵਾਸਤੇ। ਜੇ ਮੇਰੇ ਕੋਲ ਖਜ਼ਾਨਾ ਨਾ ਹੁੰਦਾ, ਤੁਸੀਂ ਮੇਰੇ ਕੋਲ ਆਉਣਾ ਹੀ ਨਹੀਂ ਸੀ। ਜੇ ਮੇਰੇ ਕੋਲ ਖਜ਼ਾਨਾ ਨਾ ਹੁੰਦਾ ਤਾਂ ਮੈਂ ਵੀ ਕੋਈ ਕਾਰੋਬਾਰ ਕਰਦੇ ਹੋਣਾ ਸੀ, ਕਿੰਨੇ ਜੀ, ਕਿਸੇ ਨਾ ਕਿਸੇ ਦੁਕਾਨ ਖੋਲ੍ਹ ਕੇ ਬੈਠੇ ਹੋਣਾ, ਜਾਂ ਕੋਈ ਨੌਕਰੀ ਕਰਦਾ ਹੁੰਦਾ, ਜਾਂ ਮੱਝਾਂ ਰੱਖੀਆਂ ਹੁੰਦੀਆਂ, ਡੇਅਰੀ ਫਾਰਮ ਬਣਾਇਆ ਹੁੰਦਾ, ਜਾਂ ਖੇਤੀ ਕਰਦਾ ਹੁੰਦਾ, ਹੈਂ, ਜਾਂ ਕੋਈ ਦਿਹਾੜੀ ਦੱਪਾ ਕਰਦਾ ਹੁੰਦਾ। ਅਤੇ ਜੇ ਮਾਲਕ ਨੇ ਕਿਰਪਾ ਕੀਤੀ, ਮਾਲਕ ਨੇ ਕਿਰਪਾ ਕੀਤੀ, ਡਿਊਟੀ ਲਾਈ, ਕੀ ਲਾਈ ਜੀ, ਇਹ ਮਾਲਕ ਨੇ ਡਿਊਟੀ ਲਾਈ ਭਾਈ ਸਾਹਿਬ ਜੀ ਦੇ ਰਾਹੀਂ, ਵੱਡੇ ਭਾਈ ਸਾਹਿਬ ਜੀ ਦੇ ਰਾਹੀਂ। ਉਹ ਡਿਊਟੀ ਨੂੰ ਹੂ ਬ ਹੂ ਨਹੀਂ ਅਸੀਂ ਡਿਊਟੀ ਕਰ ਪਾ ਰਹੇ, ਥੋੜ੍ਹੀ ਬਹੁਤੀ ਕੋਸ਼ਿਸ਼ ਕਰਦੇ ਹਾਂ ਕਿਣਕਾ ਮਾਤਰਾ ਅਤੇ ਹੁਕਮ ਦੇ ਵਿੱਚ। ਅਤੇ ਉਹ ਗੁਣ ਗਾਇਨ ਕਰਦੇ, ਕਹਿੰਦੇ ਮਾਲਕ ਦੇ, ਕਹਿੰਦੇ ਕਰਦੇ, ਇੱਥੇ ਉਹਨੂੰ ਵੇਖਦੇ ਹਾਂ, ਇਹ ਵੇਖ ਕੇ ਇੱਥੇ ਉਹਦੀ ਸਿਫਤਸਲਾਹ ਕਰੀ ਜਾਂਦੇ ਹਾਂ, ਤੁਸੀਂ ਸੁਣ ਰਹੇ ਹੋ, ਤੁਸੀਂ ਸੁਣਦੇ, ਤੁਸੀਂ ਮਾਲਕ ਨੂੰ ਮਿਲਣ ਵਾਸਤੇ ਆਉਂਦੇ ਹੋ, ਤੁਹਾਨੂੰ ਇੱਕ ਯਕੀਨ ਆਇਆ, ਭਰੋਸਾ ਆਇਆ ਵੀ ਇੱਥੇ ਵਾਕਿਆ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਮੁਤਾਬਕ ਪ੍ਰੈਕਟੀਕਲ ਕਰਾਇਆ ਜਾਂਦਾ, ਕੋਲੋਂ ਮਨ ਘੜਤ ਗੱਲਾਂ ਨਹੀਂ ਸੁਣਾਈਆਂ ਜਾਂਦੀਆਂ, ਕੋਲੋਂ ਤੀਰ ਤੁੱਕੇ ਅੰਦਾਜ਼ੇ ਐਡੀਏ ਲਾਏ ਨਹੀਂ ਜਾਂਦੇ। ਜੋ ਪੁੱਛਣਾ ਗੁਰਬਾਣੀ ਗੁਰੂ ਨੂੰ ਪੁੱਛਣਾ, ਗੁਰਬਾਣੀ ਗੁਰੂ ਨਾਲ ਮਿਲਾ ਕੇ ਪੁੱਛਣਾ, ਤੁਹਾਡਾ ਮਨ ਮੰਨਦਾ ਅਤੇ ਤੁਸੀਂ ਇੱਥੇ ਆਉਂਦੇ ਹੋ, ਤੁਹਾਨੂੰ ਆਇਆਂ ਨੂੰ ਜੇ ਭੁਲੇਖੇ 'ਚ ਰੱਖਿਆ ਜਾਏ, ਤੁਹਾਨੂੰ ਆਇਆਂ ਨੂੰ ਜੇ ਭੁਲੇਖੇ 'ਚ ਰੱਖਿਆ ਜਾਏ, ਦੱਸੋ ਫਿਰ ਕਸੂਰ ਕਿੰਦਾ, ਫਿਰ ਤਾਂ ਸਾਡਾ ਹੀ ਕਸੂਰ ਹੈ ਨਾ ਜਿਹਦੇ ਕੋਲ ਤੁਸੀਂ ਸੁਣਨ ਆ ਰਹੇ ਹੋ। ਇੱਥੇ ਤੁਹਾਨੂੰ ਭੁਲੇਖੇ 'ਚ ਨਹੀਂ ਰੱਖਿਆ ਜਾਏਗਾ, ਇੱਥੇ ਤੁਹਾਨੂੰ, ਤੁਹਾਡਾ ਵਿਸ਼ਵਾਸ ਨਹੀਂ ਤੋੜਿਆ ਜਾਏਗਾ, ਕਿਸੇ ਪਾਸਿਓਂ ਵੀ ਵਿਸ਼ਵਾਸ ਨਹੀਂ ਟੁੱਟਣਾ ਚਾਹੀਦਾ ਤੁਹਾਡਾ। ਜੇ ਟੁੱਟ ਗਿਆ ਤਾਂ ਸਮਝ ਲਓ ਮੇਰੇ 'ਚ ਕੋਈ ਕਮੀ ਹੈ। ਮਾਲਕ ਨੇ ਇਸ ਬੱਚੇ ਦੀ ਡਿਊਟੀ ਲਾਈ ਆਪਦੇ ਦੀ, ਅਤੇ ਜਿੰਨੀ ਕੁ ਡਿਊਟੀ ਲਾਈ ਹੈ ਉਨਾ ਕੁ ਅਸੀਂ ਤੁਹਾਨੂੰ ਜਿੰਨਾ ਕੁ ਜਣਾਉਂਦਾ ਉਨਾ ਕੁ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜਿਹੜਾ ਹਜੇ ਉਹਨੇ ਬਰੀਕੀ ਨਹੀਂ ਜਣਾਈ ਉਹ ਨਹੀਂ ਕਰਦੇ, ਜਦੋਂ ਬਰੀਕੀ ਨਵੀਂ ਜਣਾਉਂਦਾ ਉਹ ਤੁਹਾਡੇ ਅੱਗੇ ਜ਼ਰੂਰ ਹਰ ਐਤਵਾਰ ਨੂੰ ਤੁਹਾਡੇ ਅੱਗੇ ਉਹ ਰੱਖ ਦਿੱਤੀ ਜਾਂਦੀ ਆ। ਆਹ ਦੇਖੋ ਜੀ, ਆਹ ਗੁਰਬਾਣੀ 'ਚੋਂ ਆਪਾਂ ਨੂੰ ਨਵਾਂ ਪ੍ਰੈਕਟੀਕਲ, ਨਵਾਂ ਵਿਧੀ ਯੁਕਤੀ ਮਿਲੀ ਆ, ਆਓ ਲਾ ਕੇ ਦੇਖੀਏ ਸਾਰੇ ਜਾਣੇ। ਫਿਰ ਆਪਾਂ ਕੀ ਕਰਦੇ ਹਾਂ, ਸਾਰੇ ਹੀ ਲਾਉਂਦੇ ਹਾਂ ਕਿ ਇਕੱਲਾ ਮੈਂ ਲਾਉਣਾ ਜੀ,
ਸਾਰੇ ਆਪਾਂ ਕੁਰਸੀ ਬੈਠੇ ਹੁੰਦੇ ਹਾਂ, ਸਾਰਿਆਂ ਨੂੰ ਇੱਕੋ, ਚਾਹੇ ਪਹਿਲੇ ਦਿਨ ਆਇਆ ਚਾਹੇ ਕਾਫੀ ਦਿਨਾਂ ਤੋਂ ਸਾਲ ਦੋ ਸਾਲ ਤੋਂ ਆ ਰਿਹਾ, ਸਾਰਿਆਂ ਲਈ ਇੱਕੋ ਜਿਹੀ ਕਈ ਖਜ਼ਾਨਾ ਰੱਖੀਦਾ। ਸੋ ਆਪ ਗੁਰਮੋ ਪਿਆਰੋ, ਮਾਲਕ ਕਿਰਪਾ ਕਰੇ, ਜੋ ਤੁਸੀਂ ਇੱਛਾ ਲੈ ਕੇ ਆਉਂਦੇ ਹੋ ਮਨ ਵਿੱਚ, ਕਈ ਦੁਨਿਆਵੀ ਇੱਛਾ ਲੈ ਕੇ ਆਉਂਦੇ ਨੇ, ਕਈ ਪ੍ਰਭੂ ਮਿਲਾਪ ਦੀ ਇੱਛਾ ਲੈ ਕੇ ਆਉਂਦੇ ਨੇ, ਕੋਈ ਤਨ ਦੀ ਇੱਛਾ ਲੈ ਕੇ ਆਉਂਦਾ, ਪਰ ਮੇਰੀ ਇੱਕ ਬੇਨਤੀ ਹੈ, ਇੱਛਾ ਪ੍ਰਭੂ ਮਿਲਾਪ ਦੀ ਲੈ ਕੇ ਆਓ। ਕਿਹੜੀ ਲੈ ਕੇ ਆਓ ਜੀ? ਸਿਰਫ ਮਾਲਕ ਦੇ ਮਿਲਾਪ ਦੀ ਇੱਛਾ ਲੈ ਕੇ ਆਓ। ਸਰੀਰਕ ਰੋਗ ਵੀ ਠੀਕ ਹੋ ਜਾਣਗੇ, ਆਰਥਿਕ ਪੱਖ ਵੀ ਠੀਕ ਹੋ ਜਾਏਗਾ, ਸਾਰਾ ਕੁਛ ਠੀਕ ਹੋਏਗਾ, ਪਰ ਇੱਛਾ ਮਾਲਕ ਨੂੰ ਮਿਲਣ ਦੀ ਲੈ ਕੇ, ਇੱਕ ਨੂੰ ਮਿਲਣ ਦੀ ਇੱਛਾ ਲੈ ਕੇ ਆਓ। ਠੀਕ ਹੈ, ਆਓ ਫਿਰ ਮਨ ਵਿੱਚ ਇਹੀ ਇੱਛਾ ਰੱਖ ਕੇ ਕਿ ਸੱਚੇ ਪਾਤਸ਼ਾਹ ਤੈਨੂੰ ਮਿਲਣ ਵਾਸਤੇ ਅਸੀਂ ਇੱਥੇ ਆਉਂਦੇ ਹਾਂ, ਸਾਡੀ ਇੱਛਾ ਪੂਰੀ ਕਰ। ਆਓ ਸਾਰੇ ਜਾਣੇ ਇਹ ਮਨ ਵਿੱਚ ਸੋਚ ਕੇ ਸਿਮਰਨ ਕਰੀਏ, ਬੜੇ ਹੀ ਪਿਆਰ ਦੇ ਨਾਲ ਸਿਮਰਨ ਕਰਨਾ। ਜਿਵੇਂ ਜਿਵੇਂ ਸਾਰੇ ਗੁਰਮੁਖ ਤੇਜ਼ ਹੋਣਗੇ, ਉਵੇਂ ਉਵੇਂ ਤੇਜ਼ ਹੋਣਾ। ਪਹਿਲਾਂ ਆਪਾਂ ਸਲੋਅ ਕਰਨਾ, ਹੌਲੀ ਹੌਲੀ ਹੌਲੀ, ਜਿਵੇਂ ਜਿਵੇਂ ਬੇਸ ਬਣਦਾ ਜਾਏ ਉਵੇਂ ਉਵੇਂ ਤੇਜ਼ ਹੋਣਾ। ਆਓ ਸਾਰੇ ਗੁਰਮੁਖ, ਨੇਤਰ ਬੰਦ ਕਰ ਲਓ ਜੀ, ਅੱਖਾਂ ਬੰਦ ਕਰ ਲਓ, ਕਰੋ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ।